प्रीत पुत रोटी पा लिया। बस त्यार हुणे ले आई बापू जी। बगे हां जी भाई गल सुन। दसो बापू जी। ओ एंकर बगया। हां जी उधर अपने बाबे कोल जाके आ जी। नाले ता उन्हां दा हाल चाल पुछ ली ते जे कोई दवाई बूटी दी लोड होवे तो वो भी पता कर ली। नाले उन्हां नूं ए कह के आई बे बाबा जी कल तो सानू दो चार दिन लई ट्रैक्टर चाहिदा। ठीक है मैं हुणे फोन कर लैना बापू जी। ओ जा परे माड़ा जिहा काम थोनू कह दो जदे ला लैने तुसी करने नूं फोन। हद होगी ओबे बंदा बंदे कोल जांदा है हाल चाल पुछदा है अगले दा मन कुछ होर हो जांदा है। सियाणा बंदा है ओ तू रहण दे मैं आपे जाऊंगा। कोई नहीं मैं ही जा आणा बापू जी। 24 घंटे फोन फोन फोन। आलो बापू जी रोटी। लिया पुत लिया। बापू जी। हाँ पुत। मैं थोनू कल दस्या सी ना असी मम्मी डैडी नू मिलके आना जाइए। जायो पुत। बापू जी मैं दोपहर दी रोटी बना के रखती है ते शाम दी रोटी पकाउण तो पहला असी मुड़े आवां। ठीक है पुत ठीक है जायो जायो। अच्छा पुत गल सुन। हाँ जी। आ फट आ ले आ कुछ पैसे रख ला। देख पुत खाली हाथ नहीं चाहिदा हुंदा जांदे होए अपने भाई भतीजियां लई कुछ लेके जाई। चंगा बापू जी। जाया जाया फिकर ना करी मैं सार लूंगा। तू पूजा कर पुत। गोबर बाबा जी दी जय। आ गया कर दी सी चेते। वाह बेबे वाह। तू ना है ना पखंडा तो बाज आई। बेचा आ हुन तू केड़ा नवा गोबर बाबा लभ लिया ते तुसी ओ मुंडे हो। ओए शर्म करो शर्म। थोड़े वर्गे जवान मुंडे ना कईयां चक्की खेतां च कमाईयां करदे ने ते तुसी इत्थे लगियो गोहे नु मनाउण। ते तू कुड़िए तू इत्थे की करदी है। तू तां अकल नु हाथ मार इह तां भला है ही वेलड़। गल सुन ला बेबे तू ता हुणे इस उमरे लोट नहीं आउणा ना तैनू आउणी आ अकल जिन्ना मर्जी कह लो तैनू पर तू इन्हां दे जड़ी तेल ना दे। जा दफा हो। मनाला अपने मनाला मनाला जा जा तू मनाला तू अपने गोबर बाबे नू। बलू। हां जी। ओ बलू इधर आ। हाँ जी मास्टर जी। तेरी वर्दी किथे आ? जी बीबी ने धोती नहीं। कापी दिखा। जी कापी दा भर गई। घर दा काम कीता? हाँ जी बीबी ना सारा करा के आया। मास्टर ना टीचरा। कापी नहीं ना हैगी। तेरे पापे दा की ना आया? जी चैम सिंह। मैं नहीं पुछया अंग्रेजी जी लिख के लिया नु क्या सी ना स्पेलिंग बोल। जी जी आई एम सिंह। जी आई एम भाई 15 साल मैं कॉलेज चकाले 20 साल इत्थे मेनू स्कूल पढ़ाउंदे होगे आ जी शब्द ता मैं पहली बार सुनया। गल सुन अपने इस जी आई एम नु ना बुला के लेके आ जा कर और बगैर पियो दे नहीं आना। ठीक है जी बुला लिया हुन। नहीं ता मैं तेरा मोर बनाऊ। आ जांदे आ मुंह चक्के पिंड चो किसी होर नहीं पापा बना के ले बाबे नू ले जा। ध्यान नाल रौनी करी हाँ। किते पक्की जीरी नू पानी ना टुट जावे ते नाले आ जड़ी है ना आ अपनिया मट्टा मुट्टा घट दी चंगी तरह। ठीक है ता ऐ करदा खेता च नु जलदा ताई लंबड़दार नु लेके चलदा। गल सुन ला मेरी बिजली आवे अद्धी चाहे आवे पूरी ता तू हेठ उत्ता करके मोटर चला देनी है ते खेता नु पानी लाउणा। ठीक है ताया। ठीक है ताया। अब बल्लू किधर तुरया फिरदा खेता च? बल्लू ए किधर फिरदा? ओ बल्लू आ उरिया। हां जी ताया जी। हां जी जी ताया। तू किथे खेतां च तुरया फिरदा है? ओ स्कूल तेरा किथे तू किथे बंदे दा पुत बन के स्कूल मुड़ जा। ताया जी स्कूल ही गया सी पर मास्टर जी ने मोड़ता। क्यों बे तू पढ़ाई नहीं करदा होएगा इल्लत कीती हो कोई?
ताया जी मेरे को कापी नहीं सी। जे कापी नहीं सी ता फिर अपने पापे नु कह। पापा ता पुआ को गया होया ताया जी। अच्छा तू है कर फिर आले फट नहीं पैसे? ताया जी मास्टर ने कहा जे तू कल्ला आया तेनू आलू वांग छिलू। ओ तू बहाने ना बना, मेरे को इतना टाइम नहीं, मैं किते और भी जाना है। चल बताया बन के, नहीं मास्टर ने मोर बनाना। ऐ किवें मोर बना दू भी ओ हैं? ओ निकू जी तू बिजली दा ध्यान रखी, माया मुंडे नु कापी दवा के स्कूल वर्दा करके आना है। हैं ठीक, नाले मिलदा इहदे मास्टर नु भी, मोर बनाऊ ओ। जनाब सवेर दे बाणो बाणी तुरे फिरदे आ, फाल्ट लभ्या नहीं। पता नहीं केड़ी तार च फाल्ट पै गया यार। ओ एक मिनट फोन आ गया। हेलो। हाँ जी जई साहब, हले फॉल्ट नहीं लगा यार थोनू? हाँ जी हाँ जी, ओ सारा लग गया जी। कितना तुसी? ओ सारा लग रहे हैं जी, बस हो गया जी, हो गया बस। हाँ ले लें चक्कर फटाफट। ओ हो गया जी हो गया। ओ आजा भरावा, वड्डे साहब का फोन आ गया जी। अच्छा तुर तुर मेरी ते अड्डियां दुखन लग गया। कक्का रारा कर ते कग्गा रारा कर। हाँ जी। हाँ भी मास्टर दस मैनू क्यों बुलाया? सत श्री अकाल जी, कौन हो तुसी? थानू की ने बुलाया? बिना बुलाए नहीं मैं आया इत्थे, जे मैनू बुलाया मैं ताही आया। जी तुसी आराम नाल गल करो, ए स्कूल है जी। मैनू भी पता स्कूल है, मैं केड़ा कहना भी धर्मशाला है। चलो बल्लूआ। हाँ जी। तू अपनी जमात च बैठ। हाँ? बैठ जमात च। ठीक है जी। हाँ भी मास्टरा तू आए दस भी तू साडे जवाक नु जमात च क्यों नहीं बिठाउंदा बई? अच्छा अच्छा तुसी बल्लू नाल आए हो। हाँ देखो जी, एक ता इह वर्दी नहीं पा के आउंदा, दूजा है कापियां पेंसिलां नहीं लेके आउंदा, दूजा है घर दा कम नहीं करके लियाउंदा। तुसी इदां करया करो जी, घरे वी इहनूं माड़ा मोटा पढ़ा लिया करो। ना मास्टर गल सुन, तुसी कादे वास्ते रखे हो? गफे गफे लेने हो तुसी तनखां दे, ते नाले जे असीं जवाक पढ़ाउणे आ तां तुसी जाओ घर नूं, करो कुर्सियां खाली। हैं एवें सरकारां ते बोझ पाया है। सानूं जी होर भी बड़े कम ने। ना पढ़ाई तो जरूरी कम केड़ा भी तुहाडे लई? हैं ए जरूरी काम है ना जेड़ा, तो जाके करे करो अपने जरूरी काम। ओ बलुआ ध्यान नाल पढ़िया करो, जे नाले कापी पेंसिल दी जरूरत होवे तां मैनूं दसी, होर किसे नूं दसण दी लोड़ नहीं। आ गई ओए पण की गल। आ गई बत्ती, इहनूं थले सुट के ना अंदर घुग्गू फिट करके आउणा। मास्टर जी आ जेड़े छोटे मोटे मसले ने ना, ये तुसी आपे निपटा लिया करो मेहरबानी करके, साडा टाइम ना खराब करया करो। ओ जट्टा नु तां इना महीनिया च मरन दी वेल नहीं, तुसी सानू बुला बुला के करदे हो साडा टाइम खराब। हद हो गई थोड़े वाली। आ बनाया ताए ने मास्टर दा मोर। बड़ा जी बंदा। गल सुना बलू जी, आ तेरे मोरे जोड़े हाथ, कुछ मर्जी हो जाए मैं तेनू किन्नी बारी कहा, तू कदे अगे तो अपने ताए नू नाल लेके नहीं आना स्कूल, समझिया? ठीक है जी। बन गई गल, अज दो किल्लियां नू पानी जाऊ। तेरे वेख की बन रहा, पूरा शूक दा। अच्छा लै भी मेजरा, लब गया ही फाल्ट। हाँ जी बन गया ही अपनी दारू दा प्रोग्राम। मैं कहना ये मुर्गे दा भी बन गया। ले भी पड़े गए इधरों आगे पड़े। हाँ हाँ ओ ओ पास गई, फट फट ओए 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 खोले खोले खड़ी ओ जा खड़ी जा थे जाना हर जगह खड़ा थे आजा मैं चलो खड़ जा खड़ जा खड़ जा। ਇੰਨੀ ਕਾਲੀ ਕਾਹਦੀ ਆ, ਅਸੀਂ ਲਾ ਲੈਣੇ ਆ, ਏਡੀ ਖੇਚਲ ਕੋ ਕਰਦਾ ਹੈ। ਖੜ ਜਾ ਮੈਂ ਤਾਂ ਇਹਨੂੰ ਬੁਲਾ ਕੇ ਲਿਆਇਆ। ਚੱਲ ਵੀ ਮੇਜਰਾ ਲਾ ਤਾਰ ਛੇਤੀ, ਕਰ ਕਰ ਇਕੱਠੀ ਕਰ ਲਾ। ਉਹ ਤੂੰ ਹਫਿਆ ਫਿਰਦਾ ਹੈ, ਕੀ ਹੋਇਆ? ਜਗਾੜ ਲਾਇਆ ਸੀ ਮੋਟਰ ਤੇ, ਬਿਜਲੀ ਵਾਲਿਆਂ ਨੇ ਛਾਪਾ ਮਾਰਤਾ। ਅੱਛਾ ਚੱਲ ਮੈਂ ਦੇਖਦਾ। ਚਲੋ ਚੱਲ ਆ। ਓ ਓ ਬੇ ਓ ਬੇ ਓਏ ਕੀ ਚੰਨ ਚੜਿਆ ਨਾ ਹੈ ਜਨਾਬ? ਕੀ ਗੱਲ ਹੋ ਗਈ ਭਾਈ? ਅੱਛਾ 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 ਲੰਬੜਦਾਰ ਸਾਹਿਬ ਤੁਹਾਡੀ ਮੋਟਰ ਹੈ? ਹਾਂ ਮੇਰੀ ਓ ਹੈ। ਵਾਹ ਜੀ ਵਾਹ, ਸਿੱਧੀਆਂ ਭਾਖੜੇ ਨਾਲ ਤਾਰਾਂ ਜੋੜੀਆਂ ਤੇ ਅਜੇ ਪੁੱਛਦੇ ਹੋ ਗੱਲ ਕੀ ਹੋ ਗਈ? ਵਾਹ ਓ ਸ਼ੇਰੋ, ਇਹ ਸਾਡਾ ਕੋਈ ਸ਼ੌਕ ਨਹੀਂ, ਸਾਡੀ ਮਜਬੂਰੀ ਹੈ। ਹਫਤੇ ਤੋਂ ਮੈਂ ਸ਼ਿਕਾਇਤਾਂ ਕਰਦਾ ਕਰਦਾ ਥੱਕ ਗਿਆ, ਤੁਸੀਂ ਬਿਜਲੀ ਉਹ ਨਹੀਂ ਛੱਡੀ? ਨਾ ਜੀ ਅਸੀਂ ਬਿਜਲੀ ਨਾ ਛੱਡੀਏ ਤੇ ਤੁਸੀਂ ਆ ਜਗਾਲ ਲਾ ਲਾ ਕੇ ਮੋਟਰ ਨਾ ਚਲਾਓ। ਵਾਹ ਸਰਦਾਰ ਸਾਹਿਬ।
ਭਾਈ ਬਿਜਾਈ ਲੇਟ ਹੁੰਦੀ ਹੈ ਕਦ ਅਸੀਂ ਰੌਣੀ ਕੀਤੀ ਕਦ ਜ਼ਮੀਨ ਵੱਤ ਆਈ ਤੇ ਕਦੋਂ ਅਸੀਂ ਬੀਜੀ ਬਈ ਸਾਨੂੰ ਤਾਂ ਇੱਕ ਇੱਕ ਦਿਨ ਭਾਰੀ ਪੈਂਦਾ ਇਹਦੇ ਨਾਲ ਫਸਲ ਦਾ ਝਾੜ ਘਟਦਾ ਹੈ ਵੇਖੋ ਸਰਦਾਰ ਸਾਹਿਬ ਗੱਲ ਸਿੱਧੀ ਹੈ ਤੁਸੀਂ ਸਰਕਾਰੀ ਬਿਜਲੀ ਚੋਰੀ ਕਰਦੇ ਫੜੇ ਗਏ ਹੋ ਤੇ ਕਾਰਵਾਈ ਤੇ ਫਿਰ ਹੁਣ ਬਣਦੀ ਹੈ ਅੱਛਾ ਫਿਰ ਮੰਨਦੇ ਨੀ ਤੁਸੀਂ ਲੋ ਸਰਦਾਰ ਸਾਹਿਬ ਸਭ ਕੁਝ ਤੇ ਸਾਹਮਣੇ ਨਜ਼ਰ ਆਉਣ ਡਿਆ ਹੈ ਕਿਵੇਂ ਮੰਨਜੀਏ ਤਾਂ ਫਿਰ ਐ ਕਰੋ ਮਿੰਟ ਲਾਓ ਕੱਟੋ ਤਾਰਾਂ ਪਾਓ ਪਲਾਸ ਕੱਟੋ ਕੱਟੋ ਕੱਟ ਦੀਏ ਹਾਂ ਹਾਂ ਉਹ ਕੱਟੋ ਦੇਖਦੇ ਕੀ ਹੋ ਕੱਟੋ ਹਾਂ ਇਹ ਆਪਾਂ ਕੱਟ ਲੱਗੇ ਆ ਜੀ ਏਡੀ ਕਿਹੜੀ ਗੱਲ ਹੈ ਕੱਟ ਤੂੰ ਕੱਟ ਕੱਟ ਤੂੰ ਮਿੱਤਰਾ ਮਿੱਤਰਾ ਕੱਟ ਤੂੰ ਯਾਰ ਦੇਖੋ ਕਹੀ ਲਿਆਓ ਚੱਕ ਕੇ ਠੀਕ ਹੈ ਤਾਇਆ ਜੀ ਪਾਓ ਪਾਓ ਉਧਰ ਤੁਹਾਡੇ ਪਲਾਸ ਨੇ ਮੇਰੀ ਤਾਰ ਲਾਹੀ ਇਧਰ ਮੇਰੀ ਕਹੀ ਤੁਹਾਡੇ ਗਾਠੇ ਲਾ ਦੂ ਗਾਠੇ ਦੇਖੋ ਲੰਬਰਦਾਰ ਸਾਹਿਬ ਆਪਾਂ ਸਰਕਾਰੀ ਬੰਦੇ ਆ ਤੁਸੀਂ ਬੰਦੇ ਸਰਕਾਰੀ ਤੁਹਾਡਾ ਟਰਾਂਸਫਾਰਮਰ ਸਰਕਾਰੀ ਬਿਲਕੁਲ ਬਿਜਲੀ ਸਰਕਾਰੀ ਹਾਂ ਖੰਬੇ ਸਰਕਾਰੀ ਹਾਂ ਹਾਂ ਬਿਲਕੁਲ ਪਰ ਐਂ ਦੱਸੋ ਵੀ ਆ ਜ਼ਮੀਨ ਕਿਹਦੀ ਆ ਕੀ ਮੁਖੱਲਾ ਕਰਦੇ ਹੋ ਲੰਬਰਦਾਰ ਸਾਹਿਬ ਤੁਹਾਡੀ ਹੈ ਜੀ ਹਾਂ ਤੁਹਾਡੀ ਮੇਰੀ ਹੈ ਨਾ ਹਾਂਜੀ ਹਾਂਜੀ ਤੁਹਾਡੀ ਹੈ ਪਰ ਹੁਣ ਪੈਰ ਸੋਚ ਕੇ ਪਾਇਓ ਮੇਰੀ ਜ਼ਮੀਨ ਤੇ ਹੈਂ ਲੰਬਰਦਾਰ ਸਾਹਿਬ ਜੇ ਪੈਰ ਨਾ ਪਾਇਆ ਤੇ ਆਪਾਂ ਜਾਵਾਂਗੇ ਕਿੱਦਾਂ ਉਹ ਤੁਹਾਡੀ ਸਰਕਾਰੀ ਤਾਰ ਹੈ ਨਾ ਸਿੱਧੀ ਗ੍ਰਿਡ ਤੇ ਜਾਂਦੀ ਹੈ ਬਸ ਹੋ ਜਾਓ ਫਿਰ ਤਾਰੋ ਤਾਰੀ ਜਨਾਬ ਚੱਲੀ ਫਿਰ ਉਹ ਤੇਰਾ ਦਿਮਾਗ ਖਰਾਬ ਮਰਨਾ ਹੀ ਲੰਬਰਦਾਰ ਸਾਹਿਬ ਛੇਤੀ ਕਰੋ ਲੰਬਰਦਾਰ ਸਾਹਿਬ ਥੋੜਾ ਜਿਹਾ ਲੰਬਰਦਾਰੀ ਦੇ ਸਰਕਾਰੀ ਅਹੁਦੇ ਦਾ ਹੀ ਖਿਆਲ ਕਰੋ ਸਾਡੀ ਮਜਬੂਰੀ ਸਮਝੋ ਆਹੀ ਤਾਂ ਤੁਹਾਨੂੰ ਜਦਾਂ ਮੈਂ ਸਮਝਾ ਰਿਹਾ ਆ ਗਈ ਅਕਲ ਟਿਕਾਣੇ ਹਾਂਜੀ ਆਪਾਂ ਚੱਲੀਏ ਜਨਾਬ ਆ ਗਈ ਹੈ ਜੀ ਜੇ ਵੜ ਗਈ ਨਾ ਖਾਨੇ ਗੱਲ ਤਾਂ ਫਿਰ ਉਤਰੇ ਆਓ ਆਜੋ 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 ਆਓ ਜੀ ਆਓ ਆ ਵੀ ਆ ਮਿੱਤਰਾ ਲੰਬਰਦਾਰ ਸਾਹਿਬ ਆਪਣੇ ਹੀ ਹੈ ਸਤਿ ਸ਼੍ਰੀ ਅਕਾਲ ਜੀ ਜੀ ਕੋਈ ਚਾਹ ਪਾਣੀ ਦੀ ਸੇਵਾ ਹੈ ਜਿੰਨੀ ਹੋਈ ਥੋੜੀ ਅੱਗੇ ਚੰਗਾ ਜੀ ਚੱਲ ਭੱਜ ਤੂੰ ਤੇਰਾ ਪਲਾ ਜੇ ਕਿਤੇ ਇੱਕ ਤਾਂ ਅੱਗ ਲੱਗ ਜੇ ਆ ਮੋਬਾਈਲਾਂ ਨੂੰ ਅੱਧੇ ਪਿੰਡ ਦੇ ਜਵਾਕ ਤਾਂ ਮੋਬਾਈਲਾਂ ਨੇ ਪੱਟੇ ਪਏ ਨੇ ਮੈਨੂੰ ਤਾਂ ਸਮਝ ਨੀ ਆਉਂਦੀ ਵੀ ਤੁਹਾਡਾ ਚਾਚਾ ਟਹਿਲ ਸਿੰਘ ਤੁਹਾਨੂੰ ਕੰਮ ਕਿਉਂ ਨੀ ਲਾਉਂਦਾ ਪਰ ਉਹ ਕਿਵੇਂ ਕੰਮ ਲਾਵੇ ਬਈ ਉਹ ਤਾਂ ਆਪਣੇ ਚਾਦਰੇ ਨੂੰ ਆਪ ਨੀ ਮਿੱਟੀ ਲੱਗਣ ਦਿੰਦਾ ਹੱਦ ਕਰਦੇ ਹੋ ਤੁਸੀਂ ਨਾਲੇ ਗੱਲ ਸੁਣੋ ਏ ਆ ਪੁੱਠੇ ਜੇ ਜਿਹੜੇ ਹੱਥ ਮਾਰਦੇ ਹੋ ਨਾ ਤਾਸ਼ ਦੇ ਇਹ ਕਿਸੇ ਦਿਨ ਤੁਹਾਡੇ ਪੁੱਠੇ ਦਿਨ ਲਿਆ ਦੂ ਉਹ ਖੇਤਾਂ 'ਚ ਜਾ ਕੇ ਕੰਮ ਕਰ ਲਿਆ ਕਰੋ ਕੀ ਸਵਾਸ ਨੇਹਾ ਦਓਗੇ ਤੁਸੀਂ ਆਉਣ ਵਾਲੇ ਬੱਚਿਆਂ ਨੂੰ ਹੈ ਚਲੋ ਜਲਸਿਆਂ ਕਾਹਨੂੰ ਮੱਥਾ ਮਾਰਦਾ ਇਹਨਾਂ ਵਿਹਲੜਾਂ ਨਾਲ ਸਾਰਾ ਦਿਨ ਖਰਾਬ ਨੰਗੂਆ 'ਚ ਪਤਾ ਨਹੀਂ ਕਿੱਥੇ ਤੜਕੇ ਤੜਕੇ ਮੱਥੇ ਲੱਗ ਗਿਆ ਜੀ ਜਿੰਦਰ ਓ ਭਾਈ ਜਿੰਦਰ ਹਾਂਜੀ ਲਾ ਮੜਿਆ ਮੁਰਗੇ ਨੂੰ ਤੜਕਾ ਮੈਂ ਪਿੰਡ ਤੱਕ ਹੋ ਕੇ ਆਇਆ ਚਾਚਾ ਜੀ ਹਾਂ ਗੱਲ ਸੁਣ ਕੇ ਜਾਇਓ ਸਮਨ ਤੂੰ ਬੜਾ ਘਬਰਾਇਆ ਕੀ ਗੱਲ ਉਹ ਤਾਂ ਆਇਆ ਲੰਬੜ ਹਾਂ ਹਾਂ ਸਾਰੇ ਪਿੰਡ 'ਚ ਮਿੱਟੀ ਪੱਟੀ ਪਈ ਆ ਉਹਨੇ ਕੀ ਕਹਿੰਦਾ ਜਦੋਂ ਲੰਘੂ ਟਿੱਚਰ ਕਰਕੇ ਲੰਘੂ ਕਦੇ ਕਹੂ ਵਿਹਲੜ ਕਦੇ ਕਹੂ ਨਿਕੰਮੇ ਉਹ ਤੂੰ ਠੰਡ ਰੱਖਿਆ ਕਰ ਐਵੇਂ ਤੱਤੇ ਨਹੀਂ ਹੋਈਦਾ ਭਾਈ ਘਰੇ ਹੀ ਆ ਆਜੋ ਬੇਬੇ ਆਜੋ ਲੰਘਿਆਓ ਕੀ ਗੱਲਾਂ ਬਾਤਾਂ ਚੱਲਦੀਆਂ ਭਾਈ ਚਾਚੇ ਭਤੀਜੇ 'ਚ ਮੈਂ ਤਾਂ ਜਿੰਦਰ ਤੋਂ ਚੀਨੀ ਲੈਣ ਆਈ ਸੀ ਆਜਾ ਬੇਬੇ ਆਜਾ ਹੈਗੀ ਆ ਚੀਨੀ ਹਾਂ ਲੈ ਦੇ ਪੁੱਤ ਕਾਦੀਆਂ ਗੱਲਾਂ ਬੇਬੇ ਆ ਤਾਇਆ ਲੰਬੜ ਇਹਨੇ ਸਾਡੇ ਸਾਰੇ ਟੱਬਰ ਦਾ ਜਿਉਣਾ ਹਰਾਮ ਕੀਤਾ ਪਿਆ ਬਾਹਰ ਨਿਕਲਣਾ ਵੀ ਔਖਾ ਕੀਤਾ ਪਿਆ ਇਹਨੇ ਨੀ ਉਹ ਤਾਂ ਹੈ ਹੀ ਬੜਬੋਲਾ ਹੋਇਆ ਕੀ ਪੁੱਤ ਬਸ ਬੇਬੇ ਹਰੇਕ ਥਾਂ ਲੰਬੜਦਾਰੀ ਝਾੜਦਾ
ਉਹਦਾ ਕੰਮ ਹੀ ਇਹੀ ਹੈ। ਤੁਸੀਂ ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦਿਆ ਕਰੋ। ਹੁਣ ਤਾਇਲ ਸਿਆ, ਹਾਂ ਬੇਬੇ, ਕਹਿੰਦੇ ਤਾਂ ਨਿਆਣੇ ਠੀਕ ਹੀ ਆ। ਜਿੱਦਣ ਗੋਬਰ ਗੈਸ ਦੀ ਪੂਜਾ ਕੀਤੀ ਆ, ਉਦਣ ਚਾਰੇ ਪੈਰ ਚੱਕ ਕੇ ਜਵਾਕਾਂ ਦੇ ਮਗਰ ਪੈ ਗਿਆ। ਇਹ ਤਾਂ ਭਲਾ ਮੁੰਡਾ ਸੀ, ਚਰ ਗਿਆ। ਪਰ ਜਿੰਦਰ ਤਾਂ ਇਸ ਪਿੰਡ ਦੀ ਨੂੰਹ ਆ, ਉਹਨੇ ਤਾਂ ਇਹਦੇ ਲਿਹਾਜ ਨੀ ਕੀਤੀ। ਚੰਗਾ ਜਿੰਦਰੇ, ਲਿਆ ਭਾਈ ਜੇ ਭਾਤੀ ਚੀਨੀ। ਚੰਗਾ ਪੁੱਤ ਟਹਿਲ ਸਿਆ, ਮੈਂ ਤਾਂ ਫੇਰ ਚੱਲਦੀ ਆ। ਹੁਣ ਭਾਈ ਤੁਸੀਂ ਜਿਵੇਂ ਮਰਜ਼ੀ ਨਿਬੇੜੋ ਉਹਦੇ ਨਾ, ਉਹ ਤਾਂ ਬੰਦਾ ਹੀ ਇਹੋ ਜਿਹਾ, ਕੋਈ ਕੀ ਕਰੇ ਉਹਦਾ। ਦੇਖ ਲੈ ਚਾਚਾ, ਹੁਣ ਤਾਂ ਬੇਬੇ ਵੀ ਕਹਿ ਗਈ। ਉਹ ਤੂੰ ਠੰਡ ਰੱਖ, ਜਾ ਤੂੰ ਬੋਤਲ ਲਿਆ ਕੱਢ ਕੇ ਪੈਗ ਲਾਈਏ। ਲਾ ਲਈ ਯਾਰ ਚਾਚਾ ਪੈਗ, ਚੱਲ ਦੱਸ ਕਿਹੜੀ ਪੀਣੀ ਆ। ਜਿਹੜਾ ਜੈਲੂ ਲੰਬਣ ਨੇ ਦਿਮਾਗ ਨੂੰ ਤਾਪ ਚੜਿਆ ਨਾ, ਇਹਨੂੰ ਤਾਂ ਦੇਸੀ ਲਾਊ। ਦੇਸੀ ਫੜ ਲਿਆ, ਨਾਲੇ ਕਿਹੜੀ ਸੱਟ, ਕਦੋਂ ਤੇ ਕਿੱਥੇ ਮਾਰਨੀ ਆ, ਇਹ ਮੈਂ ਚੰਗੀ ਤਰ੍ਹਾਂ ਜਾਣਦਾ। ਕੀ ਗੱਲ, ਖਾਣ ਨੀ ਦੇਣੀ ਰੋਟੀ? ਲਿਆ ਫੜਾ। ਰੋਟੀ ਤਾਂ ਅੱਜ ਮੈਂ ਤੁਹਾਨੂੰ ਆਪ ਖਵਾਉਂਗੀ, ਉਹ ਵੀ ਆਪਣੇ ਹੱਥਾਂ ਨਾਲ। ਤੇਰਾ ਦਿਮਾਗ ਸਹੀ ਹੈ, ਬਾਪੂ ਆ ਗਿਆ ਫਿਰ? ਬਾਪੂ ਜੀ ਨਹੀਂ ਆਉਂਦੇ ਅੱਜ, ਉਹ ਤਾਂ ਕਚਹਿਰੀਆਂ ਗਏ ਨੇ ਲੰਬੜਦਾਰੀ ਦੀ ਗਵਾਹੀ ਪਾਉਣ। ਅੱਜ ਤਾਂ ਆਪਾਂ ਇਕੱਲੇ ਹੀ ਪ੍ਰਧਾਨ ਆ, ਬਾਪੂ ਸਾਡਾ ਘਰ ਨੀ ਤੇ ਸਾਨੂੰ ਕਿਸੇ ਦਾ ਡਰ ਨੀ। ਅੱਛਾ, ਇੱਕ ਘਰ ਨੀ, ਖੇਤ ਹੈ, ਇੱਥੇ ਲੋਕ ਦੇਖਦੇ ਆ। ਅੱਛਾ, ਲੋਕ ਤਾਂ ਉਦੋਂ ਵੀ ਦੇਖਦੇ ਸੀ ਜਦੋਂ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਏ ਸੀ। ਓ ਤੂੰ ਜਿੱਦ ਨਾ ਕਰ, ਖਾਣ ਦੇ ਰੋਟੀ। ਇਹ ਜਿੱਦ ਨੀ, ਇਹ ਤਾਂ ਪ੍ਰੀਤ ਦੀ ਪ੍ਰੀਤ ਹੈ ਤੇ ਆ ਪੁੱਗੂਗੀ ਵੀ ਜ਼ਰੂਰ। ਅੱਛਾ ਚੱਲ ਖਵਾ ਫਿਰ। ਖਵਾ ਦਵਾ ਦਵ ਨਾ, ਇੰਨੀ ਕੀ ਕਾਹਲੀ ਹੈ, ਸਾਰਾ ਦਿਨ ਖੇਤ ਚ ਕੰਮ ਹੀ ਕਰਦੇ ਹੋ। ਜੇ ਪਿਆਰ ਨਾਲ ਬਹਿ ਕੇ 10 ਮਿੰਟ ਰੋਟੀ ਖਾ ਲੋਗੇ ਫਿਰ ਕੀ ਹੋਜੂ? ਆਏ ਹਾਏ, ਰੋਟੀ ਤਾਂ ਰੋਜ਼ ਖਾਈਦੀ ਹੈ, ਇੰਨਾ ਸਵਾਦ ਨਹੀਂ ਆਇਆ ਕਦੇ। ਆ ਲੋ, ਹੁਣ ਆਪੇ ਖਾ ਲੋ। ਅੱਛਾ ਜੀ, ਹੁਣ ਤਾਂ ਜੱਟ ਜੱਟੀ ਦੇ ਹੱਥ ਦੀਆਂ ਹੀ ਖਾਊਗਾ, ਹੁਣ ਤਾਂ ਸਾਰੀ ਰੋਟੀ ਤੂੰ ਹੀ ਖਵਾਏਂਗੀ। ਕਿਉਂ, ਹੁਣ ਨੀ ਡਰ ਲੋਕਾਂ ਦਾ? ਹੁਣ ਆਉਣ ਦੇ, ਜਿਹੜਾ ਆਉਂਦਾ ਕਿਸੇ ਦੀ ਕੋਈ ਪਰਵਾਹ ਨਹੀਂ, ਹੁਣ ਤਾਂ ਤੇਰੇ ਹੱਥ ਦੀਆਂ ਹੀ ਖਾਊ, ਤੂੰ ਖਵਾ ਰੋਟੀ। ਤੇਰੀ ਉਹ ਤੇਰਾ ਭਲਾ ਹੋ ਜੇ, ਤੂੰ ਤਾਂ ਹੀ ਕਰਦਾ ਸੀ। ਹੈ ਬਾਈ, ਤੂੰ ਤਾਂ ਹੀ ਕਰਦਾ ਸੀ। ਮੈਂ ਤਾਂ ਬੜੇ ਚਿਰ ਦਾ ਚੜਿਆ ਹਾਂ ਉੱਤੇ। ਉਹ ਤਾਇਆ ਕਹਿੰਦਾ ਸੀ ਉੱਤੇ ਭਿੰਡਾਂ ਦੀ ਖੱਖਰ ਆ, ਆਉਂਦੇ ਜਾਂਦੇ ਤੇ ਲੜ ਜਾਂਦੀਆਂ, ਲਾ ਦੀ। ਉਹੀ ਲਾਉਣ ਲਈ ਚੜਿਆ ਸੀ, ਉਤਰਨ ਨੀ ਲੱਗਾ ਸੀ ਕਿ ਤੁਸੀਂ ਥੱਲੇ ਮਹਿਫਲ ਲਾ ਲਈ। ਮੈਂ ਵੀ ਕਾਹਤੋਂ ਕੰਮ ਖਰਾਬ ਕਰਨਾ ਹੈ ਮਿਰਜੇ ਸਾਹਿਬਾਂ ਦਾ। ਕਿੰਨਾ ਪੁੱਠੇ ਟਾਈਮ ਤੇ ਆਇਆ। ਰੋਟੀ ਆ ਗਈ? ਚਲੋ, ਭੁੱਖ ਵੀ ਬੜੀ ਲੱਗੀ ਸੀ। ਲਿਆ ਭਰਜਾਈ, ਮੇਰੇ ਵੀ ਮੂੰਹ ਚ ਪਾ ਦੇ ਬੁਰਕੀ। ਆ ਚੱਕ, ਆਪੀ ਖਾ ਲੈ। ਉਹ ਕਿਵੇਂ ਬੱਗੇ ਵੀਰੇ, ਕਿੱਧਰ ਨੂੰ ਤੁਰਿਆ ਜਾਣਾ? ਬਾਬੇ ਕਾ ਟਰੈਕਟਰ ਛੱਡ ਕੇ ਆਏ ਯਾਰ। ਇਹ ਵੀ ਪੰਗਾ ਹੀ ਆ, ਕਦੇ ਟਰੈਕਟਰ ਲਿਆ ਕਦੇ ਛੱਡਿਆ, ਟੁੱਟ ਭੱਜ ਦਾ ਅੱਡ ਖਤਰਾ। ਨਾ ਤੁਸੀਂ ਆਪਦਾ ਕਾਹਤੋਂ ਨੀ ਲੈ ਲੈਂਦੇ? ਇਹ ਵੀ ਆਪਦਾ ਹੀ ਆ, ਇਹ ਕਿਹੜਾ ਬਗਾਨਾ ਯਾਰ? ਬਗਾਨਾ ਤਾਂ ਬਗਾਨਾ ਹੀ ਹੁੰਦਾ ਬਾਈ। ਚੱਲ ਤੂੰ ਆਪਣਾ ਵੱਡਾ ਭਰਾ, ਤੈਨੂੰ ਗੱਲ ਦੱਸ ਦਿੰਦਾ। ਹੁਣ ਸਾਰਾ ਪਿੰਡ ਤੁਹਾਨੂੰ ਮੰਗਦਿਆਂ ਦਾ ਕਹਿਣ ਲੱਗ ਗਿਆ, ਕਹਿੰਦੇ ਸਾਰਾ ਕੁਛ ਹੁੰਦੇ ਹੋਏ ਵੀ ਮਰੂ ਮਰੂ ਕਰੀ ਜਾਂਦੇ ਆ। ਲੋਕਾਂ ਦਾ ਕੀ ਹੈ, ਲੋਕ ਤਾਂ ਕੁਛ ਵੀ ਕਹੀ ਜਾਂਦੇ ਆ। ਤੂੰ ਛੱਡ, ਤੂੰ ਕਿੱਥੋਂ ਆਇਆ? ਉਹ ਮੈਂ ਤਾਂ ਸ਼ਹਿਰੋਂ ਆਇਆ ਸੀ, ਤੈਨੂੰ ਦੇਖ ਕੇ ਖੜ ਗਿਆ। ਚੱਲ ਬਹਿ ਜਾ ਕਰੇ, ਛੱਡ ਦੇਣਾ। ਚੱਲ ਚੰਗਾ ਹੋ ਗਿਆ ਯਾਰ, ਤੂੰ ਮਿਲ ਗਿਆ। ਚੱਲ ਬਾਪੂ ਜੀ, ਆ ਕੱਖ ਕੰਡਾ ਜਿਹਾ ਵਾਹਵਾ ਹੋਇਆ ਪਿਆ, ਮੈਂ ਸੋਚਦਾ ਖੁਰਪੀ ਉਹ ਕੱਢਦੇ। ਹਾਂ ਕੱਢਦੇ ਕੱਢਦੇ। ਅੱਛਾ ਐਂ ਦੱਸ ਬੱਗੇ, ਤੂੰ ਉੱਧਰ ਆਪਣੇ ਬਾਬੇ ਨੂੰ ਦਵਾਈ ਬੂਟੀ ਲੈ ਕੇ ਦੇ ਆਇਆ ਸੀ? ਉਹ ਤਾਂ ਲਿਆ ਕੇ ਦੇਤੀ ਸੀ। ਚੱਲ ਚੰਗਾ ਕੀਤਾ ਬਾਪੂ ਜੀ। ਹਾਂ ਇੱਕ ਗੱਲ ਕਹਾਂ? ਹਾਂ ਹਾਂ ਕਹਿ। ਆਪਾਂ ਆਪਣੇ ਟਰੈਕਟਰ ਕਿਉਂ ਨਹੀਂ ਲੈ ਲੈਂਦੇ?
ਆ ਰੋਜ਼ ਰੋਜ਼ ਮੰਗਣ ਵਾਲਾ ਕੰਮ ਤਾਂ ਔਖਾ ਹੈ। ਉਹ ਵੀ ਤਾਂ ਆਪਣਾ ਹੀ ਹੈ। ਉਧਰ ਸੰਦਾਂ ਨੂੰ ਖੜਿਆਂ ਨੂੰ ਜੰਗ ਲੱਗਦੀ ਹੈ, ਇਧਰ ਤੂੰ ਹੋਰ ਨਵਾਂ ਲੋਹਾ ਲਿਆ ਕੇ ਖੜਾ ਕਰ ਦੇ। ਹੈਂ ਮੰਗਣਾ ਇਹਨੂੰ ਔਖਾ। ਤੂੰ ਆਪਣਾ ਕੰਮ ਕਰ। ਆਇਆ ਬੜਾ ਨਵਾਬਜ਼ਾਦਾ। ਦੇਖਦਾ ਨੀ ਤੈਨੂੰ, ਬੇਅਕਲ ਜਿਹਾ, ਡਰਾ ਕੇ ਰੱਖਤਾ ਸੀ ਮੈਨੂੰ। ਨਾ ਤੂੰ ਕੀ ਹੈਲੀਕਾਪਟਰ ਬਣ ਕੇ ਉੜਿਆ ਫਿਰਦਾ ਇੱਥੇ? ਉਹ ਮੇਰਾ ਛੱਡ ਭਾਬੀ, ਤੂੰ ਕਿਧਰ ਮੱਥਾ ਲਾਇਆ? ਤੈਨੂੰ ਦੀਨਾ ਨੀ, ਇੰਨਾ ਖਲਾਰਾ ਪਿਆ ਹੋਇਆ, ਸਾਫ ਕਰਦੀ ਆ। ਵੇ ਗੱਲ ਸੁਣ ਮੇਰੀ। ਉਹ ਬੱਗੇ ਵੀਰੇ ਨਾਲ ਕੀਤੀ ਸੀ ਤੂੰ ਗੱਲ? ਆਹੋ ਕੀਤੀ ਸੀ ਗੱਲ, ਮੈਨੂੰ ਤਾਂ ਨੀ ਲੱਗਦਾ ਉਹਦੇ ਨਿਕਾਨ ਤੇ ਜੂ ਸਰ। ਵੇ ਤੈਨੂੰ ਨਾ ਚੱਜ ਨਾਲ ਗੱਲ ਕਰਨੀ ਹੋਣੀ ਆਉਂਦੀ। ਮੇਰੀ ਗੱਲ ਸੁਣ, ਮੈਂ ਨਾ ਬੇਬੇ ਬੱਸੋ ਨਾਲ ਗੱਲ ਕਰਾਂ, ਤੇ ਉਹ ਕਰੂ ਤਾਏ ਦੀ ਨੂੰ ਪ੍ਰੀਤ ਨਾਲ ਗੱਲ, ਪ੍ਰੀਤ ਕਰੂ ਆਪਣੇ ਘਰ ਵਾਲੇ ਨੂੰ ਕਾਬੂ। ਬੇ ਤੂੰ ਤਾਂ ਨਿਕੰਮਾ ਏ ਭਾਬੀ। ਹਾਂ ਜਿੰਦਰੇ। ਹਾਂ ਬੇਬੇ, ਤੂੰ ਗਈ ਨੀ ਪ੍ਰੀਤ ਕੇ? ਮੈਂ ਤੈਨੂੰ ਕਿਹਾ ਤਾਂ ਸੀ ਬਈ ਜਾ ਕੇ ਉਹਨਾਂ ਦੀ ਗੱਲ ਕਰਕੇ ਆ। ਪ੍ਰੀਤ ਕੀ ਕਰਦੀ ਹੈ? ਆਜਾ ਬੇਬੇ ਆਜਾ, ਲੰਘਿਆ ਕਰਨਾ ਕੀ ਹੈ, ਮੈਂ ਤਾਂ ਸਬਜ਼ੀ ਚੀਰਦੀ ਸੀ। ਨਹੀਂ ਮੈਂ ਤਾਂ ਨਾ ਕਈ ਦਿਨਾਂ ਦੀ ਸੋਚੀ ਜਾਂਦੀ ਸੀ ਬਈ ਮੈਂ ਨਾ ਜਾ ਕੇ ਪ੍ਰੀਤ ਨੂੰ ਮਿਲ ਕੇ ਆਵਾਂ, ਆ ਬਸ ਕੰਮਾਂ ਕਾਰਾਂ ਚ ਵਿਹਲ ਜਿਉ ਨਹੀਂ ਲੱਗੀ ਹੈਗੀ। ਤੂੰ ਕਿਵੇਂ ਯਾਦ ਕਰਦੀ ਸੀ ਬੇਬੇ? ਆ ਤੇਰਾ ਸਹੁਰਾ ਤਾਂ ਹੈ, ਸਾਰਾ ਪਿੰਡ ਉਹਨੂੰ ਤੋਏ ਤੋਏ ਕਰਦਾ। ਦਹੀਂ ਮੈਂ ਪਾ ਲਿਆ, ਰੋਟੀ ਰੱਖ ਕੇ ਨਾ ਬਾਬੇ ਕੋਲ ਟਰੈਕਟਰ ਲਿਆ ਕੇ ਅਤੇ ਟਾਂਡੀ ਮੰਡੀ ਸੁੱਟ ਕੇ ਆਉਣੀ ਹੈ। ਉਹ ਜਨਾਬ ਤੁਹਾਨੂੰ ਕਹਿ ਰਿਹਾ ਮੈਂ। ਗੁੱਸਾ ਸੱਤਵੇਂ ਅਸਮਾਨ 'ਤੇ ਚੜਿਆ ਲੱਗਦਾ। ਨਾ ਗੁੱਸਾ ਚੜੇ ਨਾ, ਕੱਲ੍ਹ ਬੇਬੇ ਬੱਸੋਂ ਆਈ ਸੀ, ਮੈਨੂੰ ਸੌ ਸੌ ਗੱਲਾਂ ਸੁਣਾ ਕੇ ਗਈ ਹੈ। ਕਹਿੰਦੀ ਲੋਕ ਆਪਾਂ ਨੂੰ ਮੰਗ ਖਾਣੇ ਕਹਿੰਦੇ ਨੇ। ਕਿਉਂ, ਆਪਾਂ ਕੀ ਮੰਗ ਲਿਆਂਦਾ ਲੋਕਾਂ ਦੇ? ਆਹੀ ਜੋ ਮੰਗਣ ਚੱਲੇ ਹੋ। ਆ ਜਦੋਂ ਦੀਆਂ ਮੈਂ ਬੇਬੇ ਦੀਆਂ ਗੱਲਾਂ ਸੁਣੀਆਂ ਨਾ, ਮੈਨੂੰ ਤਾਂ ਵਿਹੜੇ 'ਚ ਖੜੇ ਮੰਗਵੇ ਸੰਦ ਜ਼ਹਿਰ ਵਰਗੇ ਲੱਗਦੇ ਆ। ਤੂੰ ਨਾ ਬੇਬੇ ਦੀਆਂ ਗੱਲਾਂ 'ਤੇ ਘੱਟ ਧਿਆਨ ਦਿਆ ਕਰ, ਉਹਦਾ ਤਾਂ ਕੰਮ ਹੀ ਕਰਾਂ ਚੱਗ ਲਾਉਣੇ। ਤੂੰ ਦਿਮਾਗ ਨੂੰ ਠੰਡਾ ਰੱਖਿਆ ਕਰ ਅਤੇ ਆਪਣੇ ਕੰਮ 'ਤੇ ਧਿਆਨ ਦਿਆ ਕਰ। ਤੁਸੀਂ ਮੈਨੂੰ ਹੀ ਸਮਝਾਇਓ, ਬਾਪੂ ਜੀ ਨੂੰ ਕਿਉਂ ਨਹੀਂ ਸਮਝਾਉਂਦੇ ਵੀ ਜੇਬ 'ਚੋਂ ਪੈਸਾ ਖਰਚ ਕੇ ਘਰ ਦੇ ਸੰਦ ਹੀ ਬਣਾ ਲੈਣਗੇ? ਤੈਨੂੰ ਲੱਗਦਾ ਬਾਪੂ ਜੀ ਆਪਣੀ ਗੱਲ ਮੰਨ ਲੈਣਗੇ? ਨਾਲੇ ਗੱਲ ਓਨੀ ਕਰੀ ਦੀ ਹੁੰਦੀ ਹੈ ਜਿੰਨੀ ਪੁੱਗਦੀ ਹੋਵੇ। ਨਾ ਤੁਸੀਂ ਤਾਂ ਮੇਰੇ ਐ ਮਗਰ ਪੈ ਗਏ ਜਿਵੇਂ ਮੈਂ ਆਪਣੇ ਪੇਕਿਆਂ ਖਾਤਰ ਕੁਛ ਮੰਗ ਲਿਆ ਹੁੰਦਾ। ਮੈਂ ਤੁਹਾਡੇ ਟੱਬਰ ਦੀ ਇੱਜ਼ਤ ਖਾਤਰ ਹੀ ਕਹਿੰਦੀ ਆ। ਨਾਲੇ ਬਾਪੂ ਜੀ ਦੀ ਕੰਜੂਸੇ ਨੇ ਨਾ ਸਾਰੇ ਪਿੰਡ 'ਚ ਨੱਕ ਵਢਾਇਆ ਪਿਆ, ਮੈਨੂੰ ਤਾਂ ਬਾਹਰ ਨਿਕਲਦੀ ਨੂੰ ਸ਼ਰਮ ਆਉਂਦੀ ਆ। ਤੂੰ ਪੱਟੇਂਗੀ ਲੋਕਾਂ ਮਗਰ ਲੱਗ ਕੇ ਕਰ, ਨਾਲੇ ਬਾਪੂ ਜੀ ਬਾਰੇ ਇੱਕ ਵੀ ਲਫ਼ਜ਼ ਨਾ ਬੋਲ ਜੀ। ਵੱਡੀ ਆਈ ਹੈ ਜਿੱਤਾਂ ਦੀ ਠੇਕੇਦਾਰ ਇਹ। ਆ ਹੁਣ ਰੋਟੀ ਤਾਂ ਖਾ ਜਾਂਦੇ, ਬਥੇਰੀਆਂ ਖਾ ਲੀਆਂ। ਸਤਿ ਸ੍ਰੀ ਅਕਾਲ ਚਾਚਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਹਿ ਜਾ ਬਹਿ ਜਾ। ਹੋਰ ਚਾਚਾ ਠੀਕ ਹੈ? ਹਾਂ ਠੀਕ ਠਾਕ, ਤੂੰ ਸੁਣਾ। ਹੋਰ ਤੁਸੀਂ ਰੌਣੀ ਰੂਣੀ ਕਰ ਲਈ? ਰੌਣੀ ਦਾ ਕੀ ਪੁੱਛਦਾ ਚਾਚਾ, ਆ ਬਿਜਲੀ ਵਾਲੇ ਬਿਜਲੀ ਨਹੀਂ ਛੱਡਦੇ, ਇਸ ਹਿਸਾਬ ਨਾਲ ਤਾਂ ਲੱਗਦਾ ਵੀ ਐਤਕੀ ਫਸਲ ਪਛੇਤੀ ਜਾਊ। ਚੱਲ ਕੋਈ ਨੀ ਭਤੀਜ, ਪਰਮਾਤਮਾ ਸਭ ਠੀਕ ਕਰੂਗਾ। ਹੈ ਤਾਂ ਚਾਚਾ ਉਹਦੇ ਹੱਥ ਸਾਰਾ ਕੁਛ, ਪਰਮਾਤਮਾ ਠੀਕ ਕਰੂ, ਘਬਰਾਉਣਾ। ਅੱਛਾ ਚਾਚਾ, ਮੈਂ ਤਾਂ ਅੱਜ ਟਰੈਕਟਰ ਵਾਸਤੇ ਆਇਆ ਸੀ।
ਬਈ ਬੱਗਾ ਆਊਗਾ ਟਰੈਕਟਰ ਲੈਣ ਬਈ ਕੱਲ ਨੂੰ ਆਪਾਂ ਨੂੰ ਦਿਨ ਚ ਚਾਹੀਦਾ ਤੇ ਜੇ ਕਿਸੇ ਹੋਰ ਚੀਜ਼ ਦੀ ਵੀ ਲੋੜ ਹੋਈ ਤਾਂ ਵੀ ਉਹ ਤੋਂ ਮੰਗਵਾ ਲਈ ਕੋਈ ਗੱਲ ਨੀ ਤੁਹਾਡਾ ਆਪਣਾ ਟਰੈਕਟਰ ਹੈ ਜਦੋਂ ਮਰਜ਼ੀ ਲੈ ਜਾਓ ਦੱਸ ਤਾਂ ਹੀ ਤਾਂ ਚਾਚਾ ਹੱਕ ਨਾਲ ਆ ਜਾਈਦਾ ਕੋਈ ਚੱਕਰ ਨੀ ਪੁੱਤ ਟਰੈਕਟਰ ਦਾ ਕਾਹਦਾ ਚੱਕਰ ਹੋਰ ਕੈਨੇਡਾ ਵਾਲੇ ਜਵਾਕ ਸਭ ਠੀਕ ਨੇ ਫੋਨ ਫੂਨ ਆ ਜਾਂਦਾ ਹੈ ਹਾਂ ਸਭ ਚੜ੍ਹਦੀ ਕਲਾ ਸਭ ਠੀਕ ਹੈ ਚਲ ਸ਼ੁਕਰ ਹੈ ਪਰਮਾਤਮਾ ਦਾ ਚਲ ਵਧੀਆ ਚੰਗਾ ਚਾਚਾ ਫਿਰ ਮੈਂ ਚੱਲਦਾ ਖੇਤ ਚ ਦੇਖੂ ਕੱਲਾ ਆਹੋ ਕੰਮ ਦਾ ਟਾਈਮ ਹੈ ਕਰੋ ਕੰਮ ਕਰ ਚੰਗਾ ਜੀ ਸਤਿ ਸ੍ਰੀ ਅਕਾਲ ਉਹ ਬੱਗੇ ਹਾਂਜੀ ਬਾਪੂ ਜੀ ਉਹ ਬਈ ਹੁਣ ਤਾਂ ਕਿੱਧਰ ਖਿੱਚਤੀ ਤਿਆਰੀ ਸ਼ਹਿਰ ਚੱਲਿਆ ਬਾਪੂ ਜੀ ਉਹ ਸ਼ਹਿਰ ਨੂੰ ਛੱਡ ਪਹਿਲਾਂ ਆਪਣੇ ਬਾਬੇ ਕੰਨੀ ਜਾ ਟਰੈਕਟਰ ਟਰਾਲੀ ਪਾ ਕੇ ਲਿਆ ਪੱਠੇ ਸਿੱਟੀਏ ਆਪਾਂ ਟਾਲ ਤੇ ਜ਼ਮੀਨ ਕਰੀਏ ਖਾਲੀ ਬਿਜਾਈ ਲੇਟ ਹੁੰਦੀ ਹੈ ਬਾਪੂ ਜੀ ਮੈਥੋਂ ਨੀ ਰੋਜ਼ ਲੋਕਾਂ ਤੋਂ ਮੰਗ ਹੁੰਦਾ ਟਰੈਕਟਰ ਮੈਥੋਂ ਨੀ ਕਰਾ ਹੁੰਦੀ ਬੇਇੱਜ਼ਤੀ ਆਪਦਾ ਨਵਾਂ ਟਰੈਕਟਰ ਲੈ ਲਓ ਕਿਹੜੀ ਬੇਇੱਜ਼ਤੀ ਓਏ ਕਿਹੜੇ ਲੋਕ ਓਏ ਆਪਦੇ ਹੀ ਆਏ ਓ ਤੇ ਨਾਲੇ ਟਰੈਕਟਰ ਲੈਣਾ ਇੰਨਾ ਸੌਖਾ ਨੀ ਚੜੇ ਮਹੀਨੇ ਕਿਸ਼ਤ ਵਾਲੇ ਆ ਕੇ ਖੜ ਜਾਂਦੇ ਨੇ ਤੁਹਾਡੇ ਦਰਾਂ ਤੇ ਫਿਰ ਮੈਨੂੰ ਨੀ ਪਤਾ ਜਿਹਨੂੰ ਲੋੜ ਆਪੇ ਮੰਗ ਲਿਆ ਵੇ ਮੈਂ ਤਾਂ ਚੱਲਿਆ ਅੱਛਾ ਮੈਥੋਂ ਨੀ ਮੰਗ ਹੁੰਦਾ ਬੱਗੇ ਵੀਰੇ ਮੰਨਿਆ ਫਿਰ ਤਾਂ ਟਰੈਕਟਰ ਨੂੰ ਓਏ ਕਿੱਥੇ ਭਰਾਵਾ ਮੈਂ ਤਾਂ ਬਾਪੂ ਕੋਲੇ ਗੱਲ ਕੀਤੀ ਸੀ ਬਾਪੂ ਨੇ ਕੋਈ ਜਵਾਬ ਹੀ ਇਹੋ ਜਿਹਾ ਦਿੱਤਾ ਮੇਰੀ ਤਾਂ ਹਿੰਮਤ ਹੀ ਨਹੀਂ ਪਈ ਓ ਯਾਰ ਟਰੈਕਟਰ ਵਾਸਤੇ ਕਿਹੜਾ ਝੋਲਾ ਪੈਸਿਆਂ ਦਾ ਭਰ ਕੇ ਘਰੋਂ ਲਿਜਾਣਾ ਲੋਨ ਤੇ ਤਾਂ ਲੈਣਾ ਸਾਰੀ ਜ਼ਮੀਨ ਬਾਪੂ ਦੇ ਨਾਂ ਤੇ ਹੈ ਤੈਨੂੰ ਲੱਗਦਾ ਬਾਪੂ ਸਾਈਨ ਕਰ ਦੂ ਕਰਜ਼ੇ ਵਾਲੇ ਕਾਗਜ਼ਾਂ ਤੇ ਆ ਸਾਈਨਾਂ ਵਾਲੀ ਗੱਲ ਮੇਰੇ ਤੇ ਛੱਡ ਤੂੰ ਟਰੈਕਟਰ ਲੈਣ ਦੀ ਤਿਆਰੀ ਕਰ ਬਾਪੂ ਨੇ ਸਾਈਨ ਨਹੀਂ ਕਰਨੇ ਵੀਰੇ ਲੱਗਦਾ ਮੇਰਾ ਸੁਪਨਾ ਤਾਂ ਸੁਪਨਾ ਹੀ ਰਹਿ ਜਾਣਾ ਓ ਵੀਰੇ ਤੇਰਾ ਸੁਪਨਾ ਵੀ ਪੂਰਾ ਹੋਊਗਾ ਤੇ ਟਰੈਕਟਰ ਵੀ ਆਊਗਾ ਮੈਂ ਤੈਨੂੰ ਸਵੇਰ ਦਾ ਲੱਭੀ ਜਾਣਾ ਲੱਭਦੇ ਜੇ ਲੱਤਾਂ ਵੀ ਦਿਖਾਉਣ ਲੱਗ ਗਈਆਂ ਓਏ ਕੀ ਕੰਮ ਪੈ ਗਿਆ ਤੈਨੂੰ ਤਾਂ ਤੈਨੂੰ ਕੰਮ ਦੱਸਦਾ ਨਾ ਤੂੰ ਬਾਗੋ ਬਾਗ ਹੋ ਜਾਣਾ ਜਦੀ ਅੱਛਾ ਉਹ ਇਹੋ ਜਿਹੀ ਕਿਹੜੀ ਮੱਲ ਮਾਰ ਲਈ ਓ ਤੂੰ ਮੈਂ ਤਾਇਆ ਤੇਰੀ ਗੱਲ ਮੰਨ ਲਈ ਬਈ ਤੂੰ ਕਹਿੰਦਾ ਹੁੰਦਾ ਨਾ ਬੰਦੇ ਨੂੰ ਕੰਮ ਕਰਨਾ ਚਾਹੀਦਾ ਇਹ ਮੈਂ ਭਰਿਆ ਨੌਕਰੀ ਦੇ ਫਾਰਮ ਆ ਮਾਰਿਓ ਕਿਰਾ ਆਪਦੀ ਮੜੀ ਜੀ ਲੰਬੜਦਾਰੀ ਵਾਲੀ ਘੁੱਗੀ ਤਸਦੀਕ ਕਰਾਉਣਾ ਥੋਤੋਂ ਉਹ ਇਹਦੇ ਤੇ ਕੱਲਾ ਘੁੱਗੀ ਨਾਲ ਕੰਮ ਨਹੀਂ ਚੱਲਣਾ ਇਹਦੇ ਤੇ ਮੋਰ ਵੀ ਜ਼ਰੂਰੀ ਹੁੰਦੀ ਹੈ ਸਰਕਾਰੀ ਕਾਗਜ਼ ਨੇ ਇਹ ਤੂੰ ਐ ਕਰੀ ਹੱਥ ਨੇ ਘਰੇ ਆ ਜੀ ਮੋਰ ਵੀ ਲਾ ਦੂੰਗਾ ਉਹ ਨਹੀਂ ਤਾਇਆ ਤਾਇਆ ਗੱਲ ਸੁਣ ਅੱਜ ਨਾ ਫਾਰਮ ਪਰ ਜਮਾ ਕਰਾਉਣ ਦੀ ਆਖਰੀ ਤਰੀਕ ਆ ਤੁਸੀਂ ਐ ਕਰੋ ਘੁੱਗੀ ਮਾਰੋ ਮੋਰ ਮੈਂ ਜਾਂਦਾ ਹੋਇਆ ਭਾਬੀ ਤੋਂ ਲਵਾ ਲੂੰਗਾ ਪਰ ਮੇਰੇ ਕੋਲ ਤਾਂ ਪੈਨ ਵੀ ਹੈ ਨੀ ਮੇਰੇ ਕੋਲ ਹੈਗਾ ਪੈਨ ਪੈਨ ਮੇਰੇ ਕੋਲ ਹੈਗਾ ਸਮਨਦੀਪ ਸਿੰਘ ਪੁੱਤਰ ਮਾਲ ਸਿੰਘ ਪਿੰਡ ਭੰਗਲੀਆਂ ਜ਼ਿਲ੍ਹਾ ਤਾ ਛੇਤੀ ਕਰੋ ਜੀ ਉਹ ਕਰਨ ਤਾਂ ਲੱਗਿਆ ਬਾਲੇ ਗਾਲੇ ਤੂੰ ਹਲੇ ਠੀਕ ਹੈ ਦਿਓ ਆਸ਼ੀਰਵਾਦ ਉਹ ਮੋਰ ਜ਼ਰੂਰ ਲਵਾ ਲਈ ਘਰੋਂ ਹਾਂ ਜ਼ਰੂਰੀ ਹੁੰਦੀ ਹੈ ਸਰਕਾਰੀ ਕਾਗਜ਼ ਹੈ ਮੋਰ ਤਾਂ ਹੁਣ ਲੱਗ ਗਈ ਤਾਇਆ ਉਹ ਬੱਗੇ ਵੀਰੇ ਕੀ ਕਰਦਾ ਫਿਰਦਾ ਮੈਂ ਤੈਨੂੰ ਕਹੂੰਦਾ ਭਾਲੀ ਜਾਣਾ ਬੜਾ ਖਿੜਿਆ ਪਿਆ
की गल हो गई वीरे गल ही यही है तेनू दस दी ना खैर तू भी जाना अच्छा हाँ दस फिर आ जा दस दा दस तो सही कम बहलिया नी बहल खटने जा कम बोतल दे रट पटने तीजा कम लैनी आपा मुल दी लड़ाई कोई गलत दस तेरे दर ते बैठो बगे वीरे दर ते बुलाउंदा मुंडा चाचा दे खुशखबरी खुशखबरी बया बगे ओए खुशखबरी केड़ी खुशखबरी आया मने आजा आजा मुंडिया खाली हाथ ही आ गया कोई लड्डू बर्फी तो लिया यार लड्डू बर्फी हां मुंडिया तेरा सुपना पूरा करता सुपना हां चाचे ने तेरा ट्रैक्टर आला लोन पास कराता वो भी ताए दे साइना नाल अपनी स्कीम काम कर गई बगे वीरे हैं बापू ने सैन करते कराते फिर मेनू तो यकीन ही नहीं हो रहा करदा कैसे ना ਟਾਇਰ ਸਿੰਘ ਨੂੰ ਟਿੱਬਿਆਂ ਤੇ ਪਾਣੀ ਚੜਾਉਣਾ ਆਉਂਦਾ ਲੈ ਚਾਚਾ ਜੀ ਕੁੜੀਏ ਤਾਂ ਤੁਸੀਂ ਜਮਾ ਹੀ ਉਹ ਕਮਾਲ ਕਰਤੀ ਸੁੱਖ ਨਾਲ ਖੇਤੀ ਦਾ ਸੰਦ ਬਣ ਜੂਗਾ ਇੰਨਾ ਤਾਂ ਕਰਨਾ ਪੈਂਦਾ ਚਾਚਾ ਚੱਲੀਏ ਹਾਂ ਬੱਗੇ ਸਮਨ ਨੂੰ ਲੈ ਜਾ ਨਾਲ ਸ਼ਹਿਰ ਗੱਲ ਹੋ ਗਈ ਮੇਰੀ ਏਜੰਸੀ ਵਾਲਿਆਂ ਨਾਲ ਉਹ ਆਪਦੀ ਪਸੰਦ ਦਾ ਰੰਗ ਲਿਆਈ ਚੰਗਾ ਬਾਈ मैं फिर बापू नूं लेके जाने ओ बै पगे वीरे ताए नूं तां आपां सरप्राइज ही देवांगे क्यों चाचा उदास क्यों है की हाल है हुण तेरी मां दा बस उसे तरह ही है ताया ता पुत्तर दा ही नहीं है सिरे जदों आया बेचारी तड़फ रही सी कोई नहीं कोई नहीं कोई नहीं हो जू ठीक मतरेई माए ना ताइयों ता तड़फ दी नूं छड्डा आ जे सगी हुंदी ता हस्पताल लई ना बैठा हुंदा उहनूं इत्थे खेतां च ना हुंदा ताया आकड़ी गल करती सच्ची गल कौड़ी लगदी है जे हुण मैं अपनी मां कोल हुंदा तुसीं कहणा सी कम चोर आ हुण मैं इत्थे आ गया ते मेड़े मार दिओ कि मां नूं प्यार नहीं करदा सवा प्यार करदा तू ठीक है फिर चल जाना मां कोल करा लो किसी होर कोलो कम ते जा फिर लंबरदारियां झाड़दे रहने सारे दे नाले मेरे ते भी कर लो कम फिर हुण नहीं आउंदा मैं ओ जा जा कर लूंगा मैं आप ही कम कर लूंगा अपने कम थक जांदे बुड्ढे हो गए फिर बोलदे रहंदे मैनू ओने कू तू चले ओए घर चलेया ओए घर नहीं तू जा अस्पताल तेरी बेबे उत्थे दाखल आ हुण ओदा वधिया इलाज चलदा उत्थे बेबे हस्पताल दाखल हां बेबे नूं किने दाखल कराया हस्पताल अपने ताए लंबरदार ने मैनू माफ कर दे मैं अवा तवा बोल गया नेकू तू जा अपनी मां कोल जा ओनू तेरी लोड़ है जा पर ताया मैं इत्थे ही होना ही काम करन ओ जा तू मार खाएगा मैं
ਬੜਾ ਨਵਾਂ ਟਰੈਕਟਰ ਲੈ ਕੇ ਆਇਆ ਮੁੰਡਾ ਲੋ ਲੋ ਕੋਣ की होया चाचा की सोची जाना है? सोच रहे हैं वो धमाका होया नहीं जो होना चाहिए सी मैनू तो लगता चाल पुठी पैगी थोड़ी सही गल है बड़े भाई तेरी चाल पुठी हुई पैगी सानू तो लगता सी लंबड़ता इहदे घरे तमाशा होगा पर नहीं होया सानू लगता सी वो आपदे मुंडे नाल लड़ूगा पर वो नहीं लड़िया उन्हें तो ढोल बजवाए उन्हें भंगड़े पाए ढोली नू कहिंदा सी ढोल बजाओ सारे भंगड़े पाउणगे एक साडा चाचा उहदे नाल लुटियां पाउंदा फिरदा सी ओए क्यों जखमां ते लूण भुकदा मैं तां लूण ही भुकिया ओह लंबण ने ना सारी लूणदानी मूदी कीती आ सारे मिर्च मसाले सब ढोलते उत्ते सोचना पऊगा आखिर चेले लंबड़ दे दिमाग च चल की रहा नेकू आ गया हाँ जी दादा जी चल ठीक है अच्छा ऐ कर रेड़ी तो तू छड़ इत्थे ਜਿੰਨੇ ਵੀ ਆਲੇ ਦੁਆਲੇ ਦੇ 10-12 ਪਿੰਡ ਨੇ ਨਾ ਉੱਥੇ ਜਾ ਤੇ ਉਹਨਾਂ ਦੇ ਗੁਰਦੁਆਰਿਆਂ 'ਚ ਅਲੌਸਮੈਂਟ ਕਰਾ ਕੇ ਆ ਕਾਜੀ ਬਈ ਜਿਨ੍ਹਾਂ ਨੂੰ ਵੀ ਵਾਹੀ ਵਾਸਤੇ ਟਰੈਕਟਰ ਚਾਹੀਦਾ ਨਾ ਉਹ ਪਿੰਡ ਪਾਂਗਲੀਆਂ ਦੇ ਲੰਬੜਦਾਰ ਜ਼ੈਲ ਸਿੰਘ ਨਾਲ ਸੰਪਰਕ ਕਰੇ ਲੈ ਤਾਇਆ ਨਵਾਂ ਟਰੈਕਟਰ ਲੋਕਾਂ ਦੇ ਖੇਤ 'ਚ ਵਾੜ ਦੇਣਾ ਇਹਦਾ ਤੇ ਰੰਗ ਖਰਾਬ ਹੋ ਜੂ ਉਹ ਤੂੰ ਗੱਲ ਸੁਣ ਓਏ ਆ ਇੱਥੇ ਸਜਾ ਕੇ ਖੜਾਉਣ ਨੂੰ ਨਹੀਂ ਲਿਆਂਦਾ ਘਰੇ ਇਹਦਾ ਕੰਮ ਖੇਤਾਂ 'ਚ ਹੈ ਇਹ ਖੇਤਾਂ 'ਚ ਜੱਚਦਾ ਹੈ ਤੂੰ ਜਾ ਰੇਡੀ ਛੱਡ ਦੇ ਮੈਂ ਆਪ ਹੀ ਕਰ ਲੂੰ ਬਾਕੀ ਸਾਰੇ ਕੰਮ ਚੱਲ ਜਾ ਤੇ ਤੁਰੋ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਸ ਵੀਰ ਜਾਂ ਭਾਈ ਨੂੰ ਕਿਰਾਏ ਲਈ ਟਰੈਕਟਰ ਦੀ ਜ਼ਰੂਰਤ ਹੋਵੇ ਵਹਾਈ ਲਈ ਜਾਂ ਬਿਜਾਈ ਲਈ ਤਾਂ ਉਹ ਪਿੰਡ ਪਾਂਗਲੀਆਂ ਦੇ ਲੰਬੜਦਾਰ ਜੈਲ ਸਿੰਘ ਨੂੰ ਸੰਪਰਕ ਕਰ ਸਕਦਾ ਹੈ ਜੀ ਜੈਲ ਸਿੰਘ ਦਾ ਨੰਬਰ ਤੁਸੀਂ ਗੁਰਦੁਆਰੇ ਆ ਕੇ ਮੇਰੇ ਤੋਂ ਲੈ ਸਕਦੇ ਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਗਿਆ हाँ जी बापू जी तू ऐ कर भैया पट्ठे सिट पिंड इन्हों नेकू आपे टुक लू मैं लागले पिंड 5 किलियां दी साई फड़ी है वाह के सुहागा मारना है तू ट्रैक्टर ले जा ते आ कम करके आ बापू जी नवा ट्रैक्टर ही वाड़ दी लोकां दे खेत च नाले अपने कोले ट्रैक्टर ही है हल ते सुहागा कित्थे है ओहदा हल भी मैं कढ लिया हीरा पिंड विच इक सोसाइटी है जिन्हें पिंड वास्ते सांझे संद बनाए हुए ने ਤੇ ਉਹ ਆਲੇ ਦੁਆਲੇ ਦੇ ਪਿੰਡਾਂ ਨੂੰ ਮਾੜੇ ਮੋਟੇ ਕਿਰਾਏ ਦੇ ਵੀ ਦੇ ਦਿੰਦੇ ਨੇ ਜਿਹੜਾ ਵੀ ਸੰਦ ਚਾਹੀਦਾ ਤੂੰ ਉੱਥੋਂ ਜਾ ਕੇ ਪਾ ਲਿਆ ਬਾਕੀ ਮਹੀਨੇ ਬਾਅਦ ਮੈਂ ਕਿਰਾਏ ਦਾ ਆਪ ਹੀ ਹਿਸਾਬ ਕਰ ਲੂ ਉਹਨਾਂ ਨਾਲ ਠੀਕ ਹੈ ਤੂੰ ਜਾ ਛੇਤੀ ਕਰ ਠੀਕ ਹੈ ਜੀ ਜਾਨਾ
ਉਨੇਕੋ ਆ ਬਾਕੀ ਪੱਠੇ ਰੱਖ ਇਹਦੇ ਚ ਆ ਮੈਂ ਵੀ ਕਰਦਾ ਤੇਰੇ ਨਾਲ ਉਨੇਕੋ ਆ ਟੋਕਾ ਤੂੰ ਕਰਦੀ ਘਰ ਜਾ ਕੇ ਹਾਂਜੀ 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 ਪੰਗਲੀਆਂ ਤੋਂ ਬੋਲ ਰਿਹਾ ਹਾਂਜੀ ਕਿੰਨੇ ਕਿੱਲੇ 10 ਕਿੱਲੇ ਪਰ ਅਗਲੇ ਦੋ ਦਿਨ ਤਾਂ ਟਾਈਮ ਹੀ ਹੈ ਨਹੀਂ ਜੀ ਹਾਂ ਪਰਸੋਂ ਤੋਂ ਅਗਲੇ ਦਿਨ ਆ ਸਕਦੇ ਹਾਂ ਹਾਂਜੀ ਗੰਨਾ ਨਹੀਂ ਨਹੀਂ ਗੰਨਾ ਨਹੀਂ ਜੀ ਚੱਕਦੇ ਅਸੀਂ ਉਹ ਮਿਲ ਚ ਬਹੁਤ ਟਾਈਮ ਖਰਾਬ ਹੁੰਦਾ ਜੀ ਹਾਂਜੀ ਸਾਡੇ ਕੋਲ ਤਾਂ ਬਜਾਈ ਵਹਾਈ ਦਾ ਹੀ ਕੰਮ ਨਹੀਂ ਜੀ ਮੁੱਕਦਾ ਆ ਬਾਪੂ ਜੀ ਹਾਂ ਆ ਨੱਥੇ ਕੇ ਚਰਨਾਂ ਨੇ ਪੈਸੇ ਦਿੱਤੇ ਆ ਅੱਛਾ ਅੱਛਾ ਸ਼ਾਬਾਸ਼ ਬਾਪੂ ਜੀ ਆ ਬਾਈ ਮਹਿੰਦਰ ਕਹਿੰਦੇ 20,000 ਰੁਪਇਆ ਦਿੱਤਾ 10,000 ਕਹਿੰਦੇ ਦੋ ਦਿਨ ਰੋਕ ਕੇ ਦੇ ਦਾਂਗੇ ਚੱਲ ਠੀਕ ਆ ਕੋਈ ਗੱਲ ਨਹੀਂ ਫਿਰ ਆ ਜਾਣਗੇ ਕਰ ਰਾਮ ਉੱਠੋ ਜੀ ਦੁੱਧ ਪੀ ਲਓ ਲੈ ਯਾਰ ਠੀਕ ਆ ਜੀ ਠੀਕ ਹੈ ਪਹੁੰਚੂਗਾ ਮੁੰਡਾ ਜੀ ਤੁਸੀਂ ਚਿੰਤਾ ਨਾ ਕਰੋ ਠੀਕ ਹੈ ਓਕੇ ਜੀ ਸਤਿ ਸ਼੍ਰੀ ਅਕਾਲ ਉਹ ਬਗਿਆ ਉਹ ਬਈ 26 ਕਿੱਲੇ ਹੋਰ ਆ ਗਏ ਬਈ ਓਏ ਕੀ ਗੱਲ ਹੋ ਗਈ ਉਹ ਕੀ ਹੋ ਗਿਆ ਹੁਣ ਤੈਨੂੰ ਕਿਵੇਂ ਲੱਗੇ ਵੀਰੇ ਠੀਕ ਹੈ ਜਦੋਂ ਦਾ ਟਰੈਕਟਰ ਲਿਆ ਦਿਖਦਾ ਹੀ ਨਹੀਂ ਆ ਨਿਗਾਹ ਮਾਰ ਲਾ ਪੂਰੇ 15 ਕਿੱਲੇ ਆ ਰਾਤ ਨੂੰ 11 ਵੱਜ ਜਾਣੇ ਤੂੰ ਤਾਂ ਵਿਹਲਾ ਮੇਰੇ ਕੋਲ ਟਾਈਮ ਹੈ ਨਹੀਂ ਮੈਨੂੰ ਕੰਮ ਕਰਨ ਦੇ ਲੈ ਹੋ ਕੇ ਨਾ ਪਾਸੇ ਇਹ ਤਾਂ ਨਹੀਂ ਕਰਜ਼ੇ 'ਚ ਫਸਦੇ ਦਿੰਦੇ ਹਾਂਜੀ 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 ਠੀਕ ਹੈ ਜੀ ਠੀਕ ਹੈ ਜੀ ਬਾਪੂ ਜੀ ਓਕੇ ਜੀ ਓਕੇ ਓਕੇ ਗੱਲ ਸੁਣੋ ਜੀ ਉੱਠੋ ਉਹ ਕੀ ਹੋ ਗਿਆ ਹੁਣ ਤੈਨੂੰ ਉੱਠੋ ਤਾਂ ਸਹੀ ਦੇਖਿਓ ਪੂਰੇ 6 ਮਹੀਨੇ ਹੋ ਗਏ ਮੈਨੂੰ ਪੇਕੇ ਗਈ ਨੂੰ ਮੰਮੀ ਤੇ ਭਾਬੀ ਰੋਜ਼ ਫੋਨ ਕਰਕੇ ਪੁੱਛਦੀਆਂ
भी कद आना मिलन। जा आवांगे, हुण ते गल तां हुंदी है तेरी। ना पेके ले जाना तां दूर दी गल है, तुसी तां बह के दो घड़ी मेरे नाल गल भी नहीं करदे। मैं सारा दिन थोनू उड़ीकदी आ, मूंह नेरे घर वड़दे हो, रोटी खादी नहीं ते सुते नहीं। मैं थोड़ी घर वाली हाँ, मैं होर दुख सुख किहदे नाल करना। ओ यार तू टकी रह, आ तैनू चा चढ़िया सी ना नवां ट्रैक्टर लैण दा कि लोग गल्लां करदे। आ देख ला, बापू ने मैनू भी मशीन बनाया पिया ट्रैक्टर दे नाल ही। आ मैनू चार घंटे मसा मिलदे आ। आ मेरा तां चज नाल लक भी सिद्धा नहीं हुंदा। कम अपनी जगह, मैं अपनी जगह, ना थोनू मशीन ते मेरे च कोई फर्क नजर नहीं आउंदा। हाँ ट्रैक्टर कादा ले लिया, तुसी तां मैनू भी बगाना करता। बंदा घरे आवे दो घड़ी नाल बैठे, कोई प्यार मुहब्बत दी गल करे, सारी थकावट तो उंजी लै जांदी है। ओ यार तू सौ जा चुप करके। हाँ मैं तड़के चार बजे उठ के फिर जाना। आ बापू ने नाल ले पिंड तो 8 किलियां की मिट्टी चक के पट्ठे ते सुट्टन की साई फड़ी हुई है। आ सवेरे उठ के फिर जाना पैना। वो तू सौ जा चुप करके, मैनू भी सौ जान दे। कित्थे दिमाग खत है। कम कम कम, आ ट्रैक्टर कादा ले आंदा, मेरी तो सोकनी घर ले आए। ओ चुप कर जा, कर लैंदे दो घड़ी राम। चाचा जिस हिसाब नाल बग्गा ट्रैक्टर दबी फिरदा ना, मैनू नहीं लगता ताया लंबड़ करजे थले आऊ। ओए चाचा तेरा कच्चियां गोलियां नहीं खेलिया। आ गया जी मैनू मैनेजर दा फोन, एक किश्त टुट गई है, दूजी किश्त टुटन नूं तैयार पई है। बैंक वालिआं दा फोन नहीं चकदे, चार दिनां नूं धमके लै करे इहनां दे। फिर निकलू लंबड़दारी। हाँ जी मैनेजर साहब, फिर कदों कर रहे हो जैले दे चढ़ाइयां? हुण आया ऊंट पहाड़ दे थले। आ जाओ मैं कल वेला ही हूं। ओके। हुण निकलूगी लंबड़दारी। वे नेकू, मज्जां नूं पानी धाणी पिया था कि नहीं? मैं धारां कढ़णियां ने। आहो भरजाई, कख पा के पानी पिया के दड़ां करियां पईआं। ना भरजाई तूं किवें बुझी बुझी फिरदी आं? वे कुछ नहीं होया, तू लिया खल धारां चोईए। नहीं भरजाई, कुछ ते होया। बाई ने कुछ किया? ਫੇ ਤੇਰੇ ਬਾਈ ਕੋਲ ਕਿੱਥੇ ਆ ਟਾਈਮ ਕੁਝ ਕਹਿਣ ਸੁਣਨ ਨੂੰ? ਤੜਕੇ ਟਰੈਕਟਰ ਲੈ ਕੇ ਨਿਕਲ ਜਾਂਦਾ ਤੇ ਅੱਧੀ ਰਾਤੀ ਘਰੇ ਵੜਦਾ। ਆ ਜਦੋਂ ਦਾ ਟਰੈਕਟਰ ਦਾ ਸਿਆਪਾ ਗਲ ਪਾਇਆ ਨਾ, ਮੈਂ ਤੇ ਤੇਰਾ ਬਾਈ ਦੋ ਬੋਲ ਸਾਂਝੇ ਕਰਨ ਨੂੰ ਵੀ ਗਏ। ਉਹ ਭਰਜਾਈ ਤੂੰ ਫਿਕਰ ਨਾ ਕਰਿਆ ਕਰ, 15 ਦਿਨਾਂ ਨੂੰ ਆਪਣਾ ਕੰਮ ਮੁੱਕ ਜਾਣਾ। ਉਹ ਬਾਈ ਛੇਤੀ ਵਿਹਲਾ ਹੋ ਜੂ, ਪੈਦਾ ਕਰ ਧਾਰਾਂ ਧੁਰਾਂ ਮੈਂ ਕੱਢ ਲੂ, ਤੂੰ ਜਾ ਕੇ ਰੋਟੀ ਟੁੱਕਦਾ ਕਰ, ਠੀਕ ਹੈ? ਚੱਲ ਚੰਗਾ। ਨਾਲੇ ਭਰਜਾਈ ਐਵੇਂ ਉਦਾਸ ਹੀ ਨਾ ਹੋਇਆ ਕਰ, ਤੇਰਾ ਨਿੱਕਾ ਵੀਰ ਹੈਗਾ ਅਜੇ। ਚੱਲ ਬਹੁਤੀਆਂ ਗੱਲਾਂ ਨਾ ਮਾਰ, ਤੂੰ ਜਲਦੀ ਧਾਰਾਂ ਕੱਢ ਕੇ ਆ ਜਾ, ਫਿਰ ਮੈਂ ਤੈਨੂੰ ਗਰਮ ਗਰਮ ਰੋਟੀ ਲਾ ਕੇ ਦੇਣੀ ਆ। ਆ ਗਿਆ ਭਰਜਾਈ ਮੈਂ ਬਸ। ਓ ਵਾਹ ਨਿਕੂਆ, ਤਾਇਆ ਆ ਕਿਹਦੀ ਗੱਡੀ ਆ ਰਹੀ? ਚਾਚਾ ਟੈਲਸੀਆ ਨਾਲ ਕਿਹਨੂੰ ਲਈ ਆਉਂਦਾ? ਉਹ ਬਸ ਬਸ ਰੁਕ ਲਾ, ਆਹੀ ਮੋਟਰ ਆ, ਆਹੀ ਮੋਟਰ ਆ, ਆਓ ਫਿਰਦਾ। ਕੋਈ ਨੀ ਕੋਈ ਨੀ, ਆ ਜਾਣ ਦੇ ਆ ਜਾਣ ਦੇ। ਆ ਫੜਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਸੀਂ ਕਿਵੇਂ ਅੱਜ ਵਾਣੋ ਵਾਣੀ ਹੋਏ ਫਿਰਦੇ ਹੋ? ਉਹ ਬਾਈ ਵਾਣੋ ਵਾਣੀ ਵੀ ਤੇਰੇ ਕਰਕੇ ਹੋਏ ਫਿਰਦੇ ਆ। ਆ ਮੈਨੇਜਰ ਸਾਹਿਬ ਕਹਿੰਦੇ ਨਾ ਤੂੰ ਉਹਨਾਂ ਦੀ ਕਿਸ਼ਤ ਮੋੜਦਾ ਨਾ ਤੂੰ ਫੋਨ ਚੱਕਦਾ। ਕਿਹੜੀ ਕਿਸ਼ਤ? ਉਹ ਬਾਈ ਕਮਾਲ ਕਰੀ ਜਾਂਦਾ, ਟਰੈਕਟਰ ਦੀ ਕਿਸ਼ਤ, ਜਿਹੜਾ ਟਰੈਕਟਰ ਲਿਆ ਤੁਸੀਂ ਕਰਜ਼ੇ ਤੇ। ਤੂੰ ਇਹਨਾਂ ਨੂੰ ਪੁੱਛ ਵੀ ਮੈਂ ਕਦੋਂ ਗਿਆ ਇਹਨਾਂ ਕੋਲ ਟਰੈਕਟਰ ਲੈਣ। ਦੇਖੋ ਨਾ ਸਾਹਿਬ, ਨਾ ਤਾਂ ਟੈਸੋ ਕਹਿ ਰਿਹਾ ਨਾ ਮੈਂ ਕਹਿ ਰਿਹਾ,
ਇਹ ਸਰਕਾਰੀ ਕਾਗਜ਼ ਕਹਿ ਰਹੇ ਆ। ਮੇਰੀ ਗਵਾਹੀ ਪਈ ਆ ਉੱਪਰ। ਕਿਹੜੇ ਕਾਗਜ਼? ਕਿਹੜਾ ਕਰਜ਼ਾ? ਤੇ ਨਾਲੇ ਜੇ ਤੂੰ ਗਵਾਹੀ ਪਾਈ ਹੈ ਨਾ ਤਾਂ ਫਿਰ ਤੂੰ ਮੋੜ ਦੇ ਆਪੇ ਕਰਜ਼ਾ। ਲੈ ਐ ਕਿਵੇਂ ਐ ਜਾਣਾ ਖੜਾ ਲੈ ਕੇ ਮੁੱਕਰ ਜੂ। ਇਹ ਕਰਜ਼ਾ ਲੈ ਤਾਂ ਮੋੜਨਾ ਪੈਣਾ। ਗੱਲ ਸੁਣੋ ਮੇਰੇ ਜਰਾ, ਇਹ ਕਿਸੇ ਜਣੇ ਖਣੇ ਦੀ ਮੋਟਰ ਨਹੀਂ, ਇਹ ਲੰਬੜਦਾਰ ਜੈਲ ਸਿੰਘ ਦੀ ਮੋਟਰ ਹੈ। ਇਹ ਤੇਰਾ ਬੈਂਕ ਨਹੀਂ ਤੈਨੂੰ ਮੈਂ ਦੱਸਾਂ। ਮੈਨੇਜਰ ਸਾਹਿਬ, ਐ ਨੀ ਗੱਲ ਬਣਨੀ, ਐ ਨੀ ਮੰਨਣਾ ਇਹਨੇ। ਤੂੰ ਚੱਲ ਆਪਾਂ ਸਰਪੰਚ ਕੋਲ ਚੱਲਦੇ ਆ। ਉਹ ਤੂੰ ਸਰਪੰਚ ਛੱਡ, ਡੀਸੀ ਕੋਲ ਜਾ। ਡੰਡੀਓ ਡੰਡੀ ਹੋ ਜਾ ਇੱਥੋਂ। ਵੱਡਾ ਆਇਆ ਗਵਾਹੀ ਆਲਾ, ਜਾਣਦਾ ਮੈਂ ਤੈਨੂੰ। ਉਹ ਡੰਡੀ ਪਾ। ਚੱਲਿਆ ਮੈਂ, ਦੱਸਦਾ ਮੈਂ ਤੈਨੂੰ, ਕਰਦਾ ਤੇਰੀ ਮੈਂ ਲੰਬੜਦਾਰੀ ਨੂੰ। ਉਹ ਜਾ ਤੂੰ ਆ। ਚੱਲ ਮੈਨੇਜਰਾ, ਮੈਂ ਦੱਸਦਾ ਇਹਨੂੰ, ਟੈਲ ਸਿੰਘ ਕਿਸ਼ਾ ਦਾ ਨਾਂ ਆ। ਸਾਡਾ ਤਾਇਆ ਵੀ ਸੱਤ ਪਤਣਾ ਦਾ ਤਾਰੂ ਆ। ਤਾਇਆ, ਤੂੰ ਪਿੰਡ ਦਾ ਲੰਬੜਦਾਰ ਆ, ਉੱਤੋਂ ਮੈਂ ਸਰਪੰਚ ਵੀ ਤੇਰੇ ਸਿਰ ਤੇ ਛੱਡੀ ਹੋਈ ਆ। ਅੱਜ ਇਹ ਗੱਲ ਮੈਨੂੰ ਜਮਾਂ ਚੰਗੀ ਨਹੀਂ ਲੱਗੀ। ਤੂੰ ਭਰੀ ਪੰਚਾਇਤ 'ਚ ਮੇਰੇ ਮੂਹਰੇ ਇਉਂ ਬੈਠਾ, ਨਾਲੇ ਚਾਚਾ ਟਹਿਲ ਸਿਓ ਕੀ ਕਹਿੰਦਾ? ਤੂੰ ਮੈਨੇਜਰ ਨੂੰ ਕਿਸ਼ਤ ਦੇਣ ਤੋਂ ਸਾਫ਼ ਹੀ ਮਨਾ ਕਰਤਾ। ਹੋਰ ਕੀ, ਤੂੰ ਆਪ ਪੁੱਛ ਲਾ, ਆ ਬੈਠੇ ਮੈਨੇਜਰ ਸਾਹਿਬ, ਸਰਪੰਚ ਸਾਹਿਬ, ਲੰਬੜਦਾਰ ਸਾਹਿਬ ਨੇ ਮੇਰੀ ਨੌਕਰੀ ਖਤਮ ਜਮਾ ਦਿੱਤੀ। ਪਹਿਲਾਂ ਲੋਨ ਲੈ ਲਿਆ, ਹੁਣ ਮੁੱਕਰਦੇ ਆ। ਅੱਛਾ ਸਰਪੰਚ ਬਾਈ, ਤਾਇਆ ਆਪ ਤਾਂ ਸਾਨੂੰ ਬਹੁਤ ਮਿਹਣੇ ਮਾਰਦਾ ਸੀ, ਵਿਹਲੜ ਨਿਕੰਮੇ ਕਰਜ਼ੇ ਦੇ ਮਾਰੇ ਵੇ ਨਾ। ਇਹ ਤਾਂ ਪਿਓ ਪੁੱਤ ਦਿਨ ਰਾਤ ਕਮਾਈ ਕਰਦੇ ਆ, ਇਹ ਕਿਉਂ ਨੀ ਭਰਦੇ ਵੀ ਕਿਸ਼ਤਾਂ? ਪਤਾ ਉਦੋਂ ਲੱਗਦਾ ਜਦੋਂ ਬੰਦਾ ਆਪ ਕਰਜ਼ੇ ਥੱਲੇ ਆਉਂਦਾ। ਤਾਇਆ ਤੂੰ ਵੀ ਬੋਲ, ਕੁਛ ਗੱਲ ਹੈ ਕੀ, ਦੇ ਜਵਾਬ। ਜਵਾਬ ਮੈਂ ਦਿੰਦਾ। ਲੈ ਸੁਣ ਸਰਪੰਚਾ, ਇਹਨਾਂ ਨੂੰ ਲੱਗਦਾ ਸੀ ਕਿ ਮੈਂ ਇਹਨਾਂ ਦੀ ਚਾਲ ਚ ਆ ਕੇ ਕਰਜ਼ੇ ਹੇਠ ਦੱਬ ਜੂਗਾ, ਪਰ ਇਹ ਭੁੱਲ ਗਏ ਕਿ ਇਹਨਾਂ ਦਾ ਵਾਰ ਲੰਬੜਦਾਰ ਜੈਲ ਸਿੰਘ ਨਾਲ ਪਿਆ। ਮੈਂ ਵੀ ਸੱਤ ਪਤਣਾ ਦਾ ਤਾਰੂ ਹੈ। ਤਾਇਆ ਉਹ ਜਿਹੜਾ ਆਪਣਾ ਟਹਿਲ ਸਿੰਘ ਚਾਚਾ ਨੀ, ਉਹਦਾ ਛੋਟਾ ਭਤੀਜਾ ਸਮਨ, ਉਹ ਬੱਗੇ ਬਾਈ ਨੂੰ ਐਵੇਂ ਪੁੱਠੀਆਂ ਪੱਟੀਆਂ ਪੜਾਉਂਦਾ ਸੀਗਾ। ਕਹਿੰਦਾ ਬਾਈ ਤੂੰ ਟਰੈਕਟਰ ਲੈ ਲਾ। ਬਾਈ ਕਹਿੰਦਾ ਬਈ ਬਾਪੂ ਦੀ ਮਰਜ਼ੀ ਤੋਂ ਬਿਨਾਂ ਕਿਵੇਂ ਲੈ ਲਾ। ਕਹਿੰਦਾ ਕੋਈ ਨੀ, ਆਉਂਦਾ ਮੈਨੂੰ ਮਨਾਉਣਾ, ਲਾ ਲੂ ਮੈਂ ਸਕੀਮ। ਸਾਰੀਆਂ ਗੱਲਾਂ ਮੈਂ ਆਪ ਸੁਣੀਆਂ। ਤਾਇਆ ਦੇਖੀ ਕਿਤੇ ਚਲਾਕੀ ਨਾ ਕੋਈ ਸਹਿਨ ਸੁਣਨਾ ਕਰਾ ਲੈਣ ਤੇਰੇ ਤੋਂ, ਬਚ ਕੇ ਰਹੀ। ਬਾਈ ਮੇਰੇ ਦਾਦੇ ਦਾ ਨਾਂ ਵੀ ਟਹਿਲ ਸਿੰਘ ਸੀ, ਉਹਨੇ ਮੈਨੂੰ ਛੋਟੇ ਹੁੰਦੇ ਨੂੰ ਆਪਣਾ ਨਾਂ ਉਰਦੂ 'ਚ ਲਿਖਣਾ ਸਿਖਾ ਤਾ, ਉਹ ਮੈਂ ਤਾਏ ਨੂੰ ਸਿਖਾ ਤਾ। ਫੇਰ ਕੀ, ਪੈ ਗਏ ਚੋਰਾਂ ਨੂੰ ਮੋਰ, ਆਪਣੀ ਚਾਲ ਚ ਆਪੇ ਹੀ ਫਸ ਗਏ ਤੇ ਹੁਣ ਮਾਰਦੇ ਆ ਚੀਕਾਂ। ਸਰਪੰਚਾ, ਟਰੈਕਟਰ ਹੁਣ ਮੇਰੇ ਨਾਂ ਬੋਲਦਾ ਤੇ ਕਰਜ਼ਾ ਟਹਿਲ ਸਿਓ ਨਾਂ ਹੈ। ਇਹਦਾ ਮਤਲਬ ਆ ਉਦੋਂ ਕਾਗਜ਼ ਜਿਹੜਾ ਨਾਮ ਲਿਖਿਆ ਸੀ ਉਹ ਟਹਿਲ ਸਿੰਘ ਲਿਖਿਆ ਸੀ। ਟਹਿਲ ਸਿਆ, ਜਿਹੜੀ ਚਾਲ ਚ ਤੈਨੂੰ ਨੰਬਰਦਾਰ ਨੇ ਫਸਾਇਆ ਨਾ, ਇੱਥੋਂ ਹੁਣ ਤੈਨੂੰ ਰੱਬ ਵੀ ਨਹੀਂ ਕੱਢ ਸਕਦਾ। ਇਹ ਕਰਜ਼ਾ ਤੇ ਹੁਣ ਤੈਨੂੰ ਚੁਕਾਉਣਾ ਪੈਣਾ। ਰੱਬ ਭਾਵੇਂ ਕੱਢੇ ਨਾ ਕੱਢੇ, ਪਰ ਤੈਨੂੰ ਹੱਲ ਕੱਢਣਾ ਹੀ ਪੈਣਾ। ਆ ਚੱਕ ਜੈਲੋ ਲੰਬੜ ਦੀ ਫਾਈਲ, ਸਾਈਨ ਹੀ ਤੇ ਮੈਂ ਕਰਾਤੇ ਆ, ਲੋਨ ਤੂੰ ਕਰਾਉਣਾ।
ਪੈਸਿਆ ਸਾਇਨ ਉਰਦੂ ਵਿੱਚ ਆ ਤੇ ਕੰਮ ਥੋੜਾ ਟੇਢਾ ਤੇ ਟੇਢੇ ਕੰਮ ਨੂੰ ਸਿੱਧੇ ਕਰਾਉਣ ਦੇ ਤਾਂ ਮੈਂ ਤੈਨੂੰ ਪੈਸੇ ਦਿੰਦਾ ਮੈਨੂੰ ਕੁਝ ਨਹੀਂ ਪਤਾ ਮੈਨੂੰ ਜੈਲੂ ਲੰਬੜ ਦੇ ਘਰੇ ਟਰੈਕਟਰ ਖੜਾ ਚਾਹੀਦਾ ਮੈਂ ਉਸ ਬੰਦੇ ਨੂੰ ਕਰਜ਼ੇ 'ਚ ਡੁੱਬਿਆ ਦੇਖਣਾ ਚਾਹੁੰਦਾ ਟੈਸਿਆ ਕੰਮ ਕਢਾਉਂਦੇ ਤੈਨੂੰ ਵੀ ਸਾਰੇ ਦਾਦੇ ਚਾਹੁੰਦੇ ਆ ਇਹ ਟਾਈਮ ਆਪਸ ਵਿੱਚ ਉਲਝਣ ਦਾ ਨਹੀਂ ਹੈਗਾ ਤੇਰੀ ਜ਼ਮੀਨ ਤੇ ਮੇਰੀ ਨੌਕਰੀ ਦੋਵੇਂ ਜਾਣਗੇ ਇਹਦਾ ਇੱਕੋ ਹੱਲ ਆ ਨੰਬਰਦਾਰ ਦੇ ਪੈਰ ਫੜ ਲਈਏ ਸਾਰੀ ਗਲਤੀ ਮੇਰੀ ਹੈ ਬਾਪੂ ਜੀ ਮੈਂ ਬੇਬੇ ਬੱਸੋ ਦੀਆਂ ਗੱਲਾਂ 'ਚ ਆ ਗਈ ਸੀ ਮੈਨੂੰ ਮਾਫ ਕਰ ਦਿਓ ਮੈਂ ਆਪਣੀ ਗਲਤੀ ਦੀ ਮਾਫੀ ਮੰਗਦਾ ਬਾਪੂ ਜੀ ਨਾ ਮੈਂ ਇੰਨਾ ਮਗਰ ਲੱਗਦਾ ਤੇ ਨਾ ਅੱਜ ਇਹ ਦਿਨ ਦੇਖਣਾ ਪੈਂਦਾ ਮੈਨੇਜਰ ਸਾਹਿਬ ਮੈਂ ਆਪਣੀ ਗਲਤੀ ਲਈ ਬਹੁਤ ਹੀ ਸ਼ਰਮਿੰਦਾ ਆ ਤੁਸੀਂ ਚਾਬੀ ਫੜੋ ਤੇ ਟਰੈਕਟਰ ਲੈ ਜਾਓ ਰੁਕੋ ਚਾਬੀ ਉਰਾ ਫੜਾ ਹੁਣ ਕੀ ਪੰਗਾ ਪਾਤਾ ਉਹ ਫੜਾ ਐ ਕਿਵੇਂ ਲੈ ਜੂ ਕੋਈ ਮੇਰਾ ਟਰੈਕਟਰ ਕੋਈ ਹੱਥ ਲਾ ਕੇ ਤਾਂ ਦਿਖਾਵੇ ਹਾਂ ਵੀ ਚਾਚਾ ਹੁਣ ਤੂੰ ਬੋਲ ਬਾਈ ਮੈਨੂੰ ਮਾਫ ਕਰ ਦੋ ਸਾਰੀ ਗਲਤੀ ਮੇਰੀ ਹੈ ਜਵਾਕਾਂ ਮਗਰ ਲੱਗ ਕੇ ਮੈਂ ਵੀ ਜਵਾਕ ਬਣ ਗਿਆ ਮੈਨੂੰ ਵੀ ਮਾਫ ਕਰ ਦਿਓ ਜੀ ਮੈਂ ਤਾਂ ਸ਼ਰਾਰਤ ਕੀਤੀ ਸੀ ਮੈਨੂੰ ਕੀ ਪਤਾ ਸੀ ਗੱਲ ਇੱਥੇ ਤੱਕ ਪਹੁੰਚ ਜੂਗੀ ਲੈ ਵੀ ਤਾਇਆ ਗਲਤੀ ਤਾਂ ਇਹਨਾਂ ਨੇ ਕੀਤੀ ਆ ਤੇ ਮਾਫ਼ੀ ਵੀ ਮੰਗਦੇ ਆ ਹੁਣ ਤੂੰ ਮਾਫ਼ ਕਰ ਦੇ ਚਾਹੇ ਪਰਚਾ ਕਰਾ ਦੇ ਮੈਂ ਤੇਰੇ ਨਾਲ ਹਾਂ ਮਾਫ਼ ਤਾਂ ਮੈਂ ਕਰ ਦੂੰ ਪਰ ਮੇਰੀ ਇੱਕ ਸ਼ਰਤ ਹੈ ਹਾਂ ਹਾਂ ਮਨਜ਼ੂਰ ਹੈ ਹਾਂ ਹਾਂ ਕੋਈ ਨਾ ਤੇਰਾ ਛੋਟਾ ਭਤੀਜਾ ਸਮਨ ਮੇਰਾ ਟਰੈਕਟਰ ਰੋਜ਼ 9 ਘੰਟੇ ਚਲਾਊਗਾ ਠੀਕ ਹੈ 9 ਘੰਟੇ ਠੀਕ ਹੈ ਤਾਇਆ ਓ ਘਬਰਾ ਨਾ ਤੈਨੂੰ ਇਹਦੀ ਤਨਖਾਹ ਮਿਲੂਗੀ ਤੇ 9 ਘੰਟੇ ਹੀ ਮੇਰਾ ਮੁੰਡਾ ਟਰੈਕਟਰ ਚਲਾਊਗਾ ਤੇ ਮੈਂ ਕਰੂੰਗਾ ਪਹਿਲਾਂ ਵਾਂਗ ਚਾਚੇ ਕਹਿੰਦੇ ਟਰੈਕਟਰ ਨਾਲ ਖੇਤੀ ਤੇ ਤੁਸੀਂ ਲਾਇਓ 18 ਘੰਟੇ ਕਿਰਾਇਆ ਉਹ ਤਾਂ ਠੀਕ ਹੈ ਤਾਇਆ ਪਰ 18 ਘੰਟੇ ਵਾਲੀ ਗੱਲ ਨਹੀਂ ਸਮਝ ਆਈ ਇੱਕ ਖੋਜ ਹੋਈ ਹੈ ਸਰਪੰਚ ਸਾਹਿਬ ਬਈ 80 ਕਿੱਲੇ ਪਿੱਛੇ ਇੱਕ ਟਰੈਕਟਰ ਤਾਂ ਵਾਰਾ ਖਾਂਦਾ ਹੈ ਜੇ ਦਿਨ 'ਚ 18 ਘੰਟੇ ਚੱਲੇ ਅੱਛਾ ਤੇ ਸਾਡੇ ਵਾਲੇ ਇੱਥੇ 2-2 ਕਿੱਲਿਆਂ ਪਿੱਛੇ ਲਿਆ ਕੇ ਟਰੈਕਟਰ ਖੜਾ ਕਰ ਦਿੰਦੇ ਨੇ ਤੇ ਜਦ ਕਰਜ਼ਾ ਹੋ ਜਾਂਦਾ ਸਿਰ ਤੋਂ ਉੱਚਾ ਤੇ ਫੇਰ ਲੈਂਦੇ ਨੇ ਫਾਹੇ ਬਈ ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ ਬਈ ਤੂੰ 40 ਕਿੱਲਿਆਂ ਦੀ ਖੇਤੀ ਕੱਲਾ ਕਰਦਾ ਇੱਕ ਕੰਮ ਕਰ 40 ਕਿੱਲੇ ਠੇਕੇ ਤੇ ਹੋਰ ਲੈ ਲਾ ਮੈਂ ਤੇਰੇ ਨਾਲ ਆ ਦੋਨੇ ਵੀ ਰਲ ਕੇ ਖੇਤੀ ਕਰਾਂਗੇ ਨੰਬਰਦਾਰ ਸਾਹਿਬ ਮੈਂ ਆਪਣੇ ਕੀਤੇ ਤੋਂ ਬਹੁਤ ਸ਼ਰਮਿੰਦਾ ਹੈ ਮੇਰੇ ਬਾਰੇ ਸੋਚੋ ਕੁਛ ਮੇਰੀ ਜਾਨ ਛਡਾਓ ਜੀ ਸ਼ਰਤ ਇੱਕ ਤੈਨੂੰ ਵੀ ਮੰਨਣੀ ਪੈਣੀ ਹੈ ਮੈਨੇਜਰਾ ਹਾਂਜੀ ਅੱਜ ਤੋਂ ਬਾਅਦ ਤੂੰ ਰਿਸ਼ਵਤ ਲੈ ਕੇ ਕਿਸੇ ਦਾ ਕਰਜ਼ਾ ਪਾਸ ਨਹੀਂ ਕਰੇਗਾ ਠੀਕ ਹੈ ਜੀ ਆ ਲੈ ਫੜ ਚੈੱਕ 2 ਕਿਸ਼ਤਾਂ ਪਿਛਲੀਆਂ ਤੇ 1 ਅਗਲੀ ਆ ਲੈ ਫੜ ਠੀਕ ਹੈ ਧੰਨਵਾਦ ਨੰਬਰਦਾਰ ਸਾਹਿਬ ਮੈਂ ਵਾਅਦਾ ਕਰਦਾ ਜ਼ਿੰਦਗੀ ਕਦੇ ਵੀ ਮੈਂ ਪੈਸੇ ਲੈ ਕਿਸੇ ਦਾ ਜਾਲੀ ਕਰਜ਼ਾ ਪਾਸ ਨਹੀਂ ਕਰਾਂਗਾ ਧੰਨਵਾਦ ਚੰਗਾ ਹੋਇਆ ਨਾਲੇ ਤੁਸੀਂ ਸਾਰੇ ਮੇਰੀ ਇੱਕ ਗੱਲ ਸੁਣ ਲਓ ਬਈ ਮਸ਼ੀਨਰੀ ਘਰ ਸਜਾਵਟ ਵਾਸਤੇ ਨਹੀਂ ਲਿਆਈ ਜਾਂਦੀ ਮਸ਼ੀਨ ਨਾਲ ਮਸ਼ੀਨ ਹੋਣਾ ਪੈਂਦਾ ਸਮਝੇ ਤੂੰ ਤਾਂ ਭਾਈ ਕਮਾਲ ਕਰਤਾ ਆ ਸਿਰੇ ਦੇ ਮੇਲਣਾ ਨੂੰ ਵੀ ਕੰਮ ਲਾ ਤਾ ਬੇਬੇ ਐਵੇਂ ਨਹੀਂ ਕਰਦਾ ਜੈਲ ਸਿੰਘ ਲੰਬੜਦਾਰੀ ਸਾਡਾ ਤਾਇਆ ਬੜਾ ਕਮਾਲ ਪਾਉਂਦਾ ਕੰਮ ਦੇ ਨਾਲ ਕਮਾਲ
ਪਿੱਛਾ ਦੇਖੇ ਹਰ ਕੋਈ ਮੱਥਾ ਟੇਕੇ।